खबर नजर सत श्री अकाल जी। प्रोग्राम खबर ते नजर हरजिंदर वालिया शो विच तुहाडा स्वागत। प्यारे दर्शको, अज पहली खबर यह है कि वड्डी खबर जिन्हों कह दें वह बनती है पटियाला तो। छेवां दिन सी किसान आगुआ का वर्त ते बैठे सी मरण वर्त ते पावरकॉम के सामने 21 मंगा लैके, यह तुहानू पता है। और जड़िया मैं एक दिन लिस्ट दसी सी कि जनरल कैटागरी के कनैक्शन समार्टफोन का जड़ा है वह जड़ा विरोध कर रहे सी, जा झोने के सीजन च 8 घंटे तो बाद बिजली यह जी गल 21 पूरे पंगा का चार्टर और पावरकॉम के सारे दफ्तर किए हुए सी बंद प्रेशराइज बनाने लई। इस तरह जदों छेवें दिन च दाखल हुंदा है सवेरे 4:30 बजे पटियाला दी माल रोड और पावरकॉम का जिहड़ा दफ्तर है शिराले गेट के कोल, उत्थे बहुत वड्डी तादाद दे विच सुते पए सी जदों किसान, ते उत्थे पहुंच जाती है पुलिस बहुत वड्डी गिनती दे विच। ते फिर उत्थे SSP पटियाला की अगवाई च एक्शन हुंदा है, ते उस एक्शन दे विच करदे की ने कि सब तो पहला जिहड़े मरण वरत ते बैठे ने समय जगजीत सिंह डल्लेवाल, उन्हां किसानां नूं फड़ लिया जांदा है, रौला पै जांदा है, ते नारेबाजी हुंदी है और फिर पुलिस जिहड़े है उन्हां नूं उत्थों उखाड़ दिंदे ने, उन्हां दे टेंट उन्हां नूं भजा दित्ता जांदा है, ते उन्हां नूं जिहड़ा नारेबाजी दे कोई बंदा जिहड़ा है वीडियो जिहड़ी लाइव भी दिखा रहा सी किसान पै देखो साढ़े नाल धक्का हो रहा है। सो ये धक्का हो रहा है ज नहीं हो रहा, एक गल है कि 1 घंटा लग्या 6 दिन तो चल रहा धरना जिहड़ा है वो खत्म करता पुलिस ने, जिवें मर्जी कह लो बल दे जोर नाल चल दे जोर नाल, ये बाद दीआं गल्लां ने। और दफ्तर पावरकॉम का खिला दिता गया और हुण कह दिता गया जिहड़े चेयरमैन ने तां पहुँच भी गए ने दफ्तर माल रोड पटियाला दी जिहड़ी मेन रोड है जिहड़ा रेलवे स्टेशन तो फवारा चौक तक जाती है उहदे आवाजाई शुरू कर दिती गई है। और किसान जिहड़े फड़े गए ने उन्हां बारे कहा गया, एक बयान दिता गया, बिल्कुल जिवें एक पोलिटिकल लीडर बयान दिंदे ने उस तरह IG मुखविंदर सिंह सीना साहब कह रहे सी कि झोने का सीजन आ रहा है, हस्पतालों नूं बिजली की लोड़ है और स्कूलों नूं बिजली की लोड़ है हर पासे जिहड़ी, वैसे तो गल उन्हां दी सच्ची है, 1 घंटा जे बिजली चली जाए कितना मुश्किल हुंदा है। उह कहिंदे पावरकॉम का दफ्तर बंद सी, इह पावरकॉम का दफ्तर ਲਾਉਣ ਲਈ ਅਸੀਂ ਆਪਰੇਸ਼ਨ ਕੀਤਾ, ਬਹੁਤ ਸ਼ਾਂਤਮਈ ਤਰੀਕੇ ਨਾਲ ਆਪਰੇਸ਼ਨ ਕਰਕੇ ਅਸੀਂ ਧਰਨਾ ਇੱਥੋਂ ਚੱਕ ਦਿੱਤਾ, ਇਹ IG ਸਾਹਿਬ ਦੱਸ ਰਹੇ ਸੀ। ਫਿਰ ਉਹਨਾਂ ਨੇ ਅੱਗੇ ਗੱਲ ਦੱਸੀ, ਕਹਿੰਦੇ ਕਿ ਅਸੀਂ ਇਹ ਜਿਹੜੇ ਜਗਜੀਤ ਸਿੰਘ ਡੱਲੇਵਾਲ ਅਤੇ ਹੋਰ ਆਗੂ ਫੜੇ ਨੇ, ਇਹਨਾਂ ਦਾ ਪਹਿਲਾਂ ਮੈਡੀਕਲ ਕਰਾਵਾਂਗੇ, ਫਿਰ ਚੜਾਵਾਂਗੇ ਵਰਤ, ਅਤੇ ਫਿਰ ਇਹਨਾਂ ਦੀਆਂ ਗ੍ਰਿਫਤਾਰੀਆਂ ਪਾਵਾਂਗੇ, ਇਹ ਵੀ ਉਹਨਾਂ ਨੇ ਕਿਹਾ। ਅਤੇ ਹੁਣ ਇੱਥੇ ਤਾਂ ਘੱਟੋ ਘੱਟ ਕੋਈ ਧਰਨਾ ਲਾਉਣ ਨਹੀਂ ਦੇਣਾ, IG ਸਾਹਿਬ ਨੇ ਕਿਹਾ ਕਿ ਇਹ ਜਿਹੜਾ ਹੈ ਪਾਵਰਕੌਮ ਦਾ ਹੁਣ ਇੱਥੇ ਸਾਡੀ ਨਿਗਾਹ ਰਹੇਗੀ। ਵੈਸੇ ਇਸਾਰ ਤਾਂ ਕੱਲ੍ਹ ਹੀ ਨਜ਼ਰ ਆ ਗਏ ਸੀ ਕਿ ਸਰਕਾਰ ਸਖ਼ਤੀ ਦੇ ਮੂਡ 'ਚ ਨਜ਼ਰ ਆਉਂਦੀ ਹੈ। ਉਹ ਕਿਉਂ? ਕਿਉਂਕਿ ਕੱਲ੍ਹ ਜਿੱਥੇ ਇਹ ਬੈਠੇ ਸੀ ਉੱਥੋਂ ਕੁੰਡੀਆਂ ਪਾ ਕੇ ਇਹਨਾਂ ਨੇ ਬਿਜਲੀ ਲਈ ਹੋਈ ਸੀ, ਬਿਲਕੁਲ ਜਿਵੇਂ ਦਿੱਲੀ ਵਾਲੇ ਮੋਰਚੇ ਦੇ ਕੋਲ ਮਾਡਲ ਤਾਂ ਹੈ ਨਾ ਇੱਕ ਵੱਡੇ ਮੋਰਚੇ ਦਾ, ਉਸੇ ਤਰ੍ਹਾਂ ਕੁੰਡੀਆਂ ਪਾ ਕੇ ਬੈਠੇ ਸੀ। ਅਤੇ ਇਹਨਾਂ 'ਤੇ ਕੇਸ ਵੀ ਬਿਜਲੀ ਚੋਰੀ ਦਾ ਦਰਜ ਹੋਇਆ ਸੀ। ਜਗਜੀਤ ਸਿੰਘ ਡੱਲੇਵਾਲ ਕਹਿੰਦੇ ਇਹ ਤਾਂ ਸਾਡਾ ਹੱਕ ਹੈ, ਵੈਸੇ ਡੱਲੇਵਾਲ ਸਾਹਿਬ ਕੁੰਡੀ ਲਾਉਣਾ ਤਾਂ ਮੇਰਾ ਖਿਆਲ ਆ ਹੱਕ ਨਹੀਂ ਨਾ, ਇਹ ਠੀਕ ਹੈ, ਥੋੜ੍ਹੀਆਂ ਜਿਹੜੀਆਂ ਮੰਗਾਂ 'ਤੇ ਗੱਲ ਹੋ ਸਕਦੀ ਹੈ ਇਹ ਤਾਂ ਗੱਲ ਮੰਨੀ ਹੈ, ਲੇਕਿਨ ਬਿਜਲੀ ਦੀ ਚੋਰੀ ਕਰਨਾ ਇਹ ਹੱਕ ਨਜ਼ਰ ਨਹੀਂ ਆਉਂਦਾ ਕਿਤੇ ਵੀ ਤਰਕ ਇਹਦੇ ਗੱਲ ਦੇ ਵਿੱਚ। ਖੈਰ, ਜਿਹੜਾ ਅੱਜ 4:30 ਵਜੇ ਆਪਰੇਸ਼ਨ ਸਵੇਰੇ ਸਵੇਰੇ ਹੋਇਆ ਉਹ 'ਚ ਕਿਸਾਨ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ, ਅਤੇ ਉਹਨਾਂ ਦੇ ਅਚਾਨਕ ਇਸ ਕਿਸਮ ਦੀ ਪੁਲਿਸ ਦੀ ਕਾਰਵਾਈ
पिछले दिनों च किसानों ने जिवें मोर्चे लाए ने, जिवें छोटी छोटी गल ते भी मोर्चा लग जाता है, उत्थे फिर किसान क्यों समझन लग गए भी ये तां मोर्चे। वैसे ये गल भी है मोर्चे तो बिना हल नहीं, पर ये भी नहीं गल भी हर एक गल ते मोर्चा, तो इस मोर्चे नूं फिर पुलिस एक्शन जिहड़ी मान सरकार जिहदे खिलाफ नारेबाजी करदे सुने गए, किसान बहुत तिखी नारेबाजी, डेरोगेटरी लफ्ज भी जिहड़े ने उत्थे मैं सुने दो तीन किसानों के मूहों। सो ये सवेर की कार्रवाई है जी, जिहदे च जिहड़ा है ये हुण धरना चक दिता गया। हुण पता ये लग्या है, हालांकि इहदे च लीडर तां हुण फड़े हुए ने पंज, तां बाकी लीडरशिप 16 किसान जथेबंदियां ने की करदी है किवें है पता ये लग्या है कि साडा ये धरना जिहड़ा चकता, लेकिन असीं पटियाला जिहड़ा चंडीगढ़ रोड है, धरेड़ी जट्टा जिहड़ा टोल प्लाजा है, उत्थे अज इकट्ठे होना है, ये भी उन्होंने कहा है। संगरूर वाले एरिए च भी इकट्ठे होना है, ये किस किस्म का रिएक्शन होंगे है तो बाद की गल है, लेकिन टेंट पटे गए, धरना खत्म कर दिता गया, जगजीत सिंह डलेवाल गिरफ्तार कर लिया गया, किसानों का विरोध जिहड़ा है नारेबाजी होंगी रही, पुलिस अपना एक्शन करती रही, दफ्तर खोल दिता गया, पावरकॉम का चेयरमैन आ गया, तो बाकी उन्होंने कहा सारा स्टाफ अज आ जाए। इस किस्म की गल जिहड़ी है संयुक्त मोर्चा गैर राजनीतिक नाल हुई है। हुण इहदा की रिटेलिएशन हुंदी है, इहदा किस किस्म का रिएक्शन हुंदा है किसानां वल्लों, ये समां दस्सू, पर एक बार भगवंत मान ने अपने इरादे स्पष्ट करते ने कि वो मुख्यमंत्री दे इरादे ये ने जिहड़ी उन्होंने पहला गल कहती सी कि किसान अजकल जगह देखते ने, वजह नहीं देखते, धरना ला देंगे ने, वो गलू उन्होंने उस पासे एक्शन लेना शुरू करता, संकेत देता कि आने वाले टाइम च जे किसान जथेबंदियां यूं करनगियां तो असी भी फिर यूं ही करांगे, जिवें अज 4:30 रात को पटियाला दे विच गैर राजनीतिक संयुक्त किसान मोर्चे दे मोर्चे नाल होया, जिहड़ा पावरकॉम के सामने लग्या। हुण आ जाओ अगली खबर, वह भी किसानों नाल संबंधित, वह भी मोर्चे नाल संबंधित, वह भी वड्डी खबर, उत्थे भी धरने की खबर। नैशनल हाईवे 44 दिल्ली ते जम्मू वाली ऐ कह लीए कुरुक्षेत्र, उत्थे जिहड़ा है धरना जारी है, सड़क रुकी हुई है, जिहड़े रूट ने डाइवर्ट किए हुए थे, कल दी रुकी हुई है, कल 2 बजे दी। होया ये कि कल पिपली च हुई महारैली, पहला तो ये दस दिए क्यों हुई, दो मुख मंगा, एक मंग ये दोनों मंगा जिहड़ियां सी ये मनोहर लाल खट्टर दी सरकार वल सिद्धत सी, केड़ी केड़ी कि जिहड़ा गुरनाम सिंह चड़ूनी नूं गिरफ्तार किया ते उहदे साथियों नूं, उहनां नूं रिहा करो। दूजी मंग सी कि सूरजमुखी ते MSP के मुताबिक खरीद करो, 6400 रुपए की खरीद करो, ना कि 4000 च जिहड़ा है सूरजमुखी जिहड़ी उहदी खरीद होवे। ये दो मंगां सी, पिपली दे विच कट होया और उत्थे टाइम दिता गया, 2 बजे तक लोकल प्रशासन नाल मीटिंग भी हुई, टाइम दिता गया, फिर हाईवे जाम करती। हुण भी टाइम दिता है, हुण इन्हां ने ये कहा है कि जे तां 10 बजे तक जाम है, बिल्कुल ये यूं लगता है जिवें दिल्ली इत्थे पहुंच गई होवे, दिल्ली वाला अंदोलन, कुंडली ते सिंघू बॉर्डर वाला अंदोलन इत्थे पहुंच गया होवे, उवें किसान बैठ के लंगर छकदे रहे, उसे तरीके नाल सड़क जाम, सब कुछ उसे तरीके नाल, ते हुण की अगे उही तरीका होएगा, जां इहनूं दिल्ली दा अंदोलन 2 कहांगे आपां, जिस तरीके नाल हालात बनते जा रहे ने, उहदे च 10 बजे तक का टाइम दिता है, कहिंदे जे 10 बजे तक खट्टर साहब ने कोई गलबात करनी है कर लो, नहीं फिर की कहा कि इहदी कमांड जिहड़ा इह धरना है, जिहड़ा मोर्चा है, इहदी कमांड संयुक्त किसान मोर्चे कोल चली जाऊगी। राकेश टकैत उत्थे ही सी, राकेश टकैत अपने स्टाइल दे विच जो शैली है, कहिंदे इह कुरुक्षेत्रा दी धरती है,
ਇੱਥੇ ਨਿਰਣਾ ਤਾਂ ਹੋਣੇ ਹੀ ਹੈ ਤੇ ਫਿਰ ਇਹ ਮੰਗ ਜਿਹੜੀ ਹੈ ਸੂਬਾ ਸਰਕਾਰ ਵੱਲ ਨਹੀਂ ਸਿੱਧਤ ਹੋਊਗੀ, ਫਿਰ ਇਹ ਮੰਗ ਹੋਊਗੀ ਜਿਹੜੀ ਉਹ ਮੋਦੀ ਸਰਕਾਰ ਵੱਲ, ਕੇਂਦਰ ਸਰਕਾਰ ਵੱਲ, ਤੇ ਕੇਂਦਰ ਸਰਕਾਰ ਸਾਡੀਆਂ ਫਿਰ ਉਹ ਮੰਗਾਂ ਜਿਹੜੀਆਂ ਉਹਨੇ ਨਹੀਂ ਮੰਨੀਆਂ ਉਹ ਜਿਹੜੀ ਹੈ ਉਹ ਮੰਗ ਉਹਨਾਂ ਨੂੰ ਉਹਨਾਂ ਸਾਹਮਣੇ ਮੋਰਚਾ ਫਿਰ ਲੱਗੂਗਾ ਤੇ ਸਾਰੀਆਂ ਫਸਲਾਂ ਤੇ MSP ਦੀ ਗਰੰਟੀ ਦਿਓ। ਕਿਉਂ ਫਿਰ ਜੇ ਤੁਸੀਂ ਮੁੱਲ ਨਿਰਧਾਰਨ ਕਰਦੇ ਹੋ ਤੇ ਖਰੀਦਦੇ ਕਿਉਂ ਨਹੀਂ ਉਸੇ ਮੁੱਲ ਤੇ? ਇਹ ਗੱਲ ਵੈਸੇ ਕਿਸਾਨਾਂ ਦੀ ਬਿਲਕੁਲ ਜਾਇਜ਼ ਹੈ। ਜਿਹੜੀ MSP ਹੁੰਦੀ ਹੈ ਨਾ, ਮਿਨੀਮਮ ਸਪੋਰਟ ਪ੍ਰਾਈਸ, ਇਹ ਕਿਸਾਨਾਂ ਦੀ ਲਾਗਤ ਦੇ ਮੁਤਾਬਕ ਇਹ ਨਿਸ਼ਚਿਤ ਕੀਤੀ ਜਾਂਦੀ। ਤੇ ਫਿਰ ਜਦੋਂ ਪਤਾ ਹੈ ਵੀ ਉਹਨਾਂ ਦੇ ਕੋਸਟ ਆਫ ਪ੍ਰੋਡਕਸ਼ਨ ਇੰਨੀ ਜ਼ਿਆਦਾ ਹੈ ਤੇ ਫਿਰ ਘੱਟ ਕਿਉਂ ਖਰੀਦੀ ਜਾਵੇ? ਇਹ ਤਾਂ ਲੌਜਿਕ ਹੈ। ਇਹ ਫਿਰ ਮੋਰਚਾ ਕਹਿੰਦੇ ਦੇਸ਼ ਭਰ ਦਾ ਮੋਰਚਾ ਹੋਜੂ। ਰਾਕੇਸ਼ ਟਿਕੈਤ ਕੱਲ ਇਹ ਸੁਣਦਾ, ਦੇਖਣ ਨੂੰ ਤੇ ਸੁਣਨ ਨੂੰ ਮਿਲਿਆ ਉਹਦੇ ਬਹੁਤ। ਅਗਲੀ ਗੱਲ ਹੋਰ ਵੀ ਇੱਕ ਬੰਦਾ ਦੇਖਿਆ ਲੋਕਾਂ ਨੇ ਬੋਲਦਾ, ਉਹ ਸੀ ਬਜਰੰਗ ਪੂਨੀਆ। ਜਿਵੇਂ ਕੱਲ ਬਨੇਸ਼ ਫੋਗਾਟ ਬੋਲੀ ਸੀ ਤੇ ਇਸੇ ਤਰ੍ਹਾਂ ਅੱਜ ਜਿਹੜਾ ਉੱਥੇ ਪੂਨੀਆ ਨੂੰ ਦੇਖਿਆ ਗਿਆ, ਪੂਨੀਆ ਬਜਰੰਗ ਪੂਨੀਆ ਪਹਿਲਵਾਨ ਜਿਹੜਾ ਮੈਡਲਿਸਟ ਪਹਿਲਵਾਨ, ਇੰਟਰਨੈਸ਼ਨਲ ਲੈਵਲ ਦਾ ਪਹਿਲਵਾਨ, ਉਹ ਕਹਿੰਦਾ ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਇਸ ਕਰਕੇ ਮੈਂ ਕਿਸਾਨਾਂ ਦੇ ਨਾਲ ਆਇਆ। ਉਹ ਇਹ ਵੀ ਉੱਥੇ ਦੇਖਣ ਨੂੰ ਕੱਲ ਗੱਲ ਮਿਲੀ ਤੇ ਹੋਰ ਕਈ ਗੱਲਾਂ ਮਿਲੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਕਿ ਕਿਸਾਨ ਜਿਸ ਤਰੀਕੇ ਨਾਲ ਉੱਥੇ ਬੈਠੇ ਸੀ, ਜਿਸ ਤਰੀਕੇ ਨਾਲ ਹਾਲਾਤ ਬਣਦੇ ਜਾ ਰਹੇ ਨੇ, ਕਿਉਂ ਲੱਗਦਾ ਹੈ ਕਿ ਦਿੱਲੀ ਵਾਂਗ ਨਾ ਉੱਥੇ ਕੰਮ ਸ਼ੁਰੂ ਹੋ ਜਾਏ। ਤੇ ਹੁਣ ਨੈਸ਼ਨਲ ਹਾਈਵੇ ਬੰਦ ਹੈ, ਜਿਹਨੇ ਵੀ ਜਾਣਾ ਹੈ ਸੋਚ ਕੇ ਡਾਇਵਰਟ ਹੋਏ ਹੋਏ ਨੇ ਦੋਨੇ ਪਾਸੇ ਰੂਟ। ਇਹ ਗੱਲ ਦੇਖਣ ਵਾਲੀ ਹੈ। ਸੋ ਮੇਰੇ ਦਰਸ਼ਕੋ, ਇਹ ਦੋ ਖਬਰਾਂ, ਇਹਦੇ ਨਾਲ ਇੱਕ ਹੋਰ ਵੀ ਗੱਲ ਹੈ, ਇਕੱਲਾ MSP ਦੀ ਗੱਲ ਨਹੀਂ, ਜੋ ਵਾਅਦਾ ਮੋਦੀ ਸਰਕਾਰ ਨੇ ਕੀਤਾ ਸੀ। ਕਿਸਾਨ ਲੀਡਰ ਕੱਕਾ ਜੀ ਕਹਿੰਦੇ, ਸ਼ਰਮਾ ਸਾਹਿਬ ਕਹਿੰਦੇ ਕਿ ਜੀ 1,48,000 ਜਿਹੜੇ ਹਾਲੇ ਤੱਕ ਦੇਸ਼ ਦੇ ਵਿੱਚ ਕਿਸਾਨਾਂ ਦੇ ਕੇਸ ਨੇ ਜਿਹੜੇ ਵਾਪਸ ਲੈਣ ਦੀ ਗੱਲ ਕੀਤੀ ਸੀ। ਤੇ ਹੋਰ ਹੁਣ ਉਠਕੜੇ ਜਿਹੜੇ ਰਾਜੇਪਾਲ ਸਾਹਿਬ ਵੀ, ਚਾਹੇ ਉਹ ਸੰਯੁਕਤ ਮੋਰਚੇ ਦੇ ਨਾਲ ਨਹੀਂ ਪਰ ਪੰਜ ਜਥੇਬੰਦੀਆਂ ਤਾਂ ਉਹਨਾਂ ਨਾਲ ਨੇ, ਉਹਨਾਂ ਨੇ ਵੀ ਇਸ ਦੀ ਸਪੋਰਟ ਕੀਤੀ। ਸੋ ਲੱਗ ਇਹ ਰਿਹਾ ਕਿ ਕਿਸਾਨਾਂ ਦਾ, ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ ਤੇ ਦੇਸ਼ ਹੋਵੇ, ਇਸ ਪਾਸੇ ਨੂੰ ਹੁਣ ਫਿਰ ਅੰਦੋਲਨ ਵੱਲੋਂ ਕਿਸਾਨ ਵੱਧ ਰਹੇ ਨੇ। ਕਹਿੰਦੇ ਨੇ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈ ਸਕਦੀਆਂ, ਪਰ ਉਦੋਂ ਹੁੰਦਾ ਜਦੋਂ ਇੱਕੋ ਮਿਆਨ ਦੀਆਂ ਤਲਵਾਰਾਂ ਹੋਣ, ਤਲਵਾਰਾਂ ਦੋ ਹੋਣ, ਮਿਆਨ ਇੱਕ ਹੋਵੇ। ਪਰ ਹੁਣ ਜੇ ਤਲਵਾਰਾਂ ਦਾ ਸਾਈਜ਼ ਵੀ ਵੱਖਰਾ ਹੋਵੇ, ਧਾਰ ਵੀ ਵੱਖਰੀ ਹੋਵੇ, ਫਿਰ ਇੱਕ ਮਿਆਨ 'ਚ ਦੋ ਕਿਉਂ ਪੈਣ? ਇਹ ਵੀ ਗੱਲ ਇਉਂ ਲੱਗਦੀ ਹੈ, ਸਾਡੇ ਸੰਵਿਧਾਨ ਨੇ ਗਵਰਨਰ ਦੇ ਸੂਬਿਆਂ ਦੇ ਅਧਿਕਾਰਾਂ ਨੂੰ ਬਿਲਕੁਲ ਨਿਸ਼ਚਿਤ ਕੀਤਾ ਹੋਇਆ, ਔਰ ਜਿਹੜੀ ਇਲੈਕਟਡ ਗਵਰਨਮੈਂਟ ਹੈ, ਮੁੱਖ ਮੰਤਰੀ ਹੈ, ਉਹਦੇ ਇੱਕ ਆਪਣੇ ਅਧਿਕਾਰ ਨੇ। ਤੇ ਜਦੋਂ ਇੱਕ ਦੂਜੇ ਦੇ ਅਧਿਕਾਰਾਂ ਦੇ ਵਿੱਚ ਦਖਲ ਅੰਦਾਜ਼ੀ ਹੁੰਦੀ ਹੈ, ਜਾਂ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਹੁੰਦੀ ਹੈ, ਜਾਂ ਇੱਕ ਦੂਜੇ ਤੇ ਟਕਰਾਅ ਦੀ ਸਥਿਤੀ ਬਣਦੀ ਹੈ, ਤੇ ਫਿਰ ਭੁਗਤਣਾ ਕਿਹਨੂੰ ਪੈਂਦਾ? ਆਮ ਲੋਕਾਂ ਨੂੰ ਪੈਂਦਾ। ਇਹ ਗੱਲ ਅੱਜ ਕੱਲ੍ਹ ਦੇਸ਼ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਜਿੱਥੇ ਵੀ ਗੈਰ ਭਾਜਪਾਈ ਸਰਕਾਰਾਂ ਨੇ, ਉੱਥੇ ਗਵਰਨਰਾਂ ਨਾਲ ਮੁੱਖ ਮੰਤਰੀਆਂ ਦੀ ਨਹੀਂ ਬਣਦੀ। ਇਹ ਗੱਲ ਤਾਂ ਸਪਸ਼ਟ ਹੈ, ਬੰਗਾਲ ਤੋਂ ਲੈ ਕੇ ਪੰਜਾਬ ਤੱਕ। ਬੰਗਾਲ 'ਚ ਜਿਹੜੇ ਅੱਜ ਕੱਲ੍ਹ ਉਪ ਰਾਸ਼ਟਰਪਤੀ ਨੇ ਸਾਡੇ ਜਗਦੀਪ ਧਨਖੜ ਸਾਹਿਬ, ਉੱਥੇ ਉਹਨਾਂ ਦਾ ਆਪਾਂ ਹਾਲ ਦੇਖਿਆ ਜਦੋਂ ਖਾਸ ਤੌਰ 'ਤੇ ਇਲੈਕਸ਼ਨ ਸੀ, ਮਮਤਾ ਬੈਨਰਜੀ ਨੇ ਜਦੋਂ ਜਿਸ ਤਰੀਕੇ ਨਾਲ ਉੱਥੇ ਇਹ ਕਿਹਾ ਸੀ ਕਿ ਇਹ ਤਾਂ ਭਾਜਪਾ ਦਾ ਦਫ਼ਤਰ ਹੈ, ਜੋ ਅੱਜ ਕੱਲ੍ਹ ਕਹਿ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਅਤੇ ਇਸੇ ਤਰ੍ਹਾਂ ਉਹ ਆਪਾਂ ਮਹਾਰਾਸ਼ਟਰ 'ਚ ਸੁਪਰੀਮ ਕੋਰਟ ਦੀ ਟਿੱਪਣੀ ਤਾਂ ਸੁਣ ਹੀ ਲਈ ਹੈ, ਜੋ ਹੁਸ਼ਿਆਰੀ ਸਾਹਿਬ ਨੇ ਇੱਥੇ ਹੁਸ਼ਿਆਰੀ ਦਿਖਾਈ ਸੀ ਅਤੇ ਉੱਥੇ ਜਿਸ ਤਰੀਕੇ ਨਾਲ ਸਰਕਾਰ ਬਦਲੀ ਹੈ, ਉਧਵ ਠਾਕਰੇ ਦੇ ਨਾਲ ਗਵਰਨਰ ਦਾ ਰੋਲ, ਇਹ ਸਾਰੀਆਂ ਗੱਲਾਂ ਇੱਕ ਵੱਡਾ ਸਵਾਲ ਖੜਾ ਤਾਂ ਕਰਦੀਆਂ ਨੇ ਕਿ ਜਿੱਥੇ ਤਾਂ ਹੈ ਡਬਲ ਇੰਜਨ ਉੱਥੇ ਗੱਡੀ ਠੀਕ ਚੱਲਦੀ ਹੈ, ਜਿੱਥੇ ਇੰਜਨ ਦੋ ਨੇ ਅਲੱਗ ਅਲੱਗ, ਇੱਕ ਦੂਜੇ ਪਾਸੇ ਨੂੰ ਖਿੱਚਦਾ, ਦੂਜਾ ਦੂਜੇ ਪਾਸੇ ਨੂੰ ਖਿੱਚਦਾ,
ਇਹੀ ਹਾਲ ਪੰਜਾਬ ਦਾ। ਹੁਣ ਇੱਕ ਵਾਰੀ ਆਪਾਂ ਪੰਜਾਬ ਦੀ ਫੇਰ ਗੱਲ ਕਰ ਲਈਏ, ਗਵਰਨਰ ਜਿਹੜੇ ਬਨਵਾਰੀ ਲਾਲ ਪ੍ਰਭੂ। ਵੈਸੇ ਗੱਲ ਤਾਂ ਆਪਾਂ ਨੂੰ ਸਹੀ ਤਰੀਕੇ ਨਾਲ ਆਪਣੇ ਗੇਟ 'ਚ ਆਊਗੀ ਜੇ ਆਪਾਂ ਰਾਮਲੀਲਾ ਮੈਦਾਨ ਦੇ ਵਿੱਚ ਜਿਹੜੀ ਰੈਲੀ ਹੋਈ ਸੀ ਕੇਜਰੀਵਾਲ ਸਾਹਿਬ ਦੇ ਅਗਵਾਈ ਦੇ ਵਿੱਚ ਦਿੱਲੀ ਦੇ ਵਿੱਚ ਆਰਡੀਨੈਂਸ ਦੇ ਖਿਲਾਫ, ਉਹਦੇ 'ਚ ਜੋ ਭਗਵੰਤ ਮਾਨ ਦਾ ਭਾਸ਼ਣ ਹੈ ਉਹਨੂੰ ਸੁਣੀਏ। ਉਹਦੇ 'ਚ ਉਹਨਾਂ ਨੇ ਇੱਕ ਗੱਲ ਇਹ ਕਹੀ ਸੀ ਕਿ ਜਿਹੜੇ ਗਵਰਨਰ ਨੇ ਸਾਨੂੰ ਕੰਮ ਸਹੀ ਤਰੀਕੇ ਨਾਲ ਕਰਨ ਨਹੀਂ ਦਿੱਤੇ। ਇੱਕ ਗੱਲ ਉਹਨਾਂ ਨੇ ਇਹ ਵੀ ਕਹੀ, ਹੋਰ ਗੱਲਾਂ ਅਕਸਰ ਕਰਦੇ ਨੇ, ਇਹ ਤਾਂ ਭਾਰਤੀ ਜਨਤਾ ਪਾਰਟੀ ਦਾ ਦਫ਼ਤਰ ਹੀ ਬਣਿਆ ਹੋਇਆ ਜਿਹੜਾ ਗਵਰਨਰ ਹਾਊਸ ਹੈ। ਸੋ ਲੇਕਿਨ ਜਿਹੜੀ ਗੱਲ 'ਤੇ ਜ਼ਿਆਦਾ ਰੱਫੜ ਪਿਆ ਉਹ ਇਹ ਸੀ ਕਿ ਕਹਿੰਦੇ ਗਵਰਨਰ ਨੇ ਵਿਧਾਨ ਸਭਾ ਦੇ ਵਿੱਚ ਐਡਰੈਸ ਦੇ ਬੋਲਦੇ ਹੋਏ ਜਦੋਂ ਆਪਣੀ ਗੱਲ ਕੀਤੀ ਉਹਦੇ ਵਿੱਚ ਮੇਰੀ ਸਰਕਾਰ ਕਿਹਾ, ਫਿਰ ਆਪੋਜੀਸ਼ਨ ਨੇ ਵਿਰੋਧ ਕੀਤਾ ਕਿ ਤੁਹਾਡੀ ਤਾਂ ਗੱਲ ਹੀ ਨਹੀਂ ਸੁਣਦੇ, ਤੇ ਫਿਰ ਉਹਨਾਂ ਨੇ ਕਹਿਣਾ ਬੰਦ ਕਰਤਾ ਮੇਰੀ ਸਰਕਾਰ, ਸਰਕਾਰ ਕਹਿਣਾ ਸ਼ੁਰੂ ਕੀਤਾ। ਫਿਰ ਭਗਵੰਤ ਮਾਨ ਕਹਿੰਦੇ ਮੈਂ ਕਿਹਾ ਤੁਸੀਂ ਸੁਪਰੀਮ ਕੋਰਟ ਦਾ ਦੀ ਜੱਜਮੈਂਟ ਦੇਖ ਲਓ, ਨਹੀਂ ਤਾਂ ਫਿਰ ਮੈਨੂੰ ਸੁਪਰੀਮ ਕੋਰਟ ਜਾਣਾ ਪਊਗਾ। ਤੇ ਫਿਰ ਕਹਿੰਦੇ ਦੁਬਾਰਾ ਇਹਨਾਂ ਨੇ ਜਿਹੜਾ ਹੈ ਮੇਰੀ ਸਰਕਾਰ ਕਹਿਣਾ ਸ਼ੁਰੂ ਕੀਤਾ। ਹੁਣ ਇਹ ਗੱਲ ਉਹਨਾਂ ਨੇ ਕਹੀ, ਇਸ ਗੱਲ 'ਤੇ ਕੱਲ੍ਹ ਪ੍ਰੈਸ ਤਾਂ ਖਬਰਾਂ ਭਾਲਦੀ ਹੁੰਦੀ ਹੈ, ਜਦੋਂ ਪ੍ਰੈਸ ਵਾਲਿਆਂ ਨੂੰ ਐਡਰੈਸ ਕਰ ਰਹੇ ਸੀ ਗਵਰਨਰ ਸਾਹਿਬ ਪੰਜਾਬ ਦੇ, ਉਹ ਕਹਿੰਦੇ ਜੀ ਮਾਨ ਸਾਹਿਬ ਤਾਂ ਸੁਪਰੀਮ ਕੋਰਟ ਦਾ ਹੁਕਮ ਵੀ ਨਹੀਂ ਮੰਨਦੇ, ਉਹਨਾਂ ਮੇਰੀਆਂ ਚਿੱਠੀਆਂ ਦਾ ਜਵਾਬ ਨਹੀਂ ਦਿੰਦੇ ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਹਾਨੂੰ ਇਹਨਾਂ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ, ਜੋ ਜਾਣਕਾਰੀ ਗਵਰਨਰ ਨੂੰ ਮੰਗੇ ਜਵਾਬ ਨਹੀਂ ਦਿੰਦੇ, ਇਹ ਤਾਂ ਸੁਪਰੀਮ ਕੋਰਟ ਦਾ ਕਹਿਣਾ ਹੀ ਨਹੀਂ ਬਣਦੇ। ਮੈਂ 10 ਚਿੱਠੀਆਂ ਲਿਖ ਚੁੱਕਿਆ, ਇਹਨੇ ਕਹਿਣਾ ਨਹੀਂ ਮੰਨਿਆ। ਕਟਾਰੂ ਜੱਗ ਦੇ ਮਾਮਲੇ 'ਚ ਇਹਨਾਂ ਨੇ ਕੋਈ ਕਹਿਣਾ ਨਹੀਂ ਮੰਨਿਆ, ਕੋਈ ਜਵਾਬ ਨਹੀਂ। ਤੇ ਹੁਣ ਇਹ ਕਹੀ ਜਾਂਦੇ ਨੇ ਕਿ ਗਵਰਨਰ ਜਿਹੜਾ ਹੈ ਕੰਮ ਨਹੀਂ ਕਰਨ ਦਿੰਦਾ, ਤੇ ਕਹਿੰਦੇ ਮੇਰੀ ਇਹ ਤਾਂ ਸਰਕਾਰ ਹੈ, ਮੈਂ ਮੇਰੇ ਹੁਕਮ ਨਾਲ ਬਣੀ ਹੈ। ਇਸ ਕਿਸਮ ਦੀ ਗੱਲ ਉਹ ਕਹਿੰਦੇ ਸੁਣੇ ਗਏ। ਫਿਰ ਜਿਹੜੀ ਗੱਲ ਜ਼ਿਆਦਾ ਗੰਭੀਰਤਾ ਨਾਲ ਲੈਣ ਵਾਲੀ ਹੈ, ਸਰਕਾਰ ਨੂੰ ਸੋਚਣ ਲਈ ਮਜਬੂਰ ਕਰਦੀ, ਉਹ ਇਹ ਹੈ ਕਹਿੰਦੇ ਜਾਂ ਤਾਂ ਮੈਂ ਜਾਊਂ ਰਾਸ਼ਟਰਪਤੀ, ਮੈਂ ਸਾਰਾ ਹਿਸਾਬ ਰੱਖ ਰਿਹਾ, ਜਾ ਜਾਊ ਮੈਂ ਫਿਰ ਸੁਪਰੀਮ ਕੋਰਟ। ਦੇਖੋ ਜੇ ਤਾਂ ਰਾਸ਼ਟਰਪਤੀ ਕੋਲ ਜਾਣ ਦਾ ਮਤਲਬ ਤਾਂ ਬਹੁਤ ਅਹਿਮ ਹੈ, ਜੇ ਇਹਨਾਂ ਨੇ ਇਹ ਕਹਿਤਾ ਕਿ ਜੀ ਜਿਹੜਾ ਹੈ ਸੰਵਿਧਾਨ ਦੇ ਮੁਤਾਬਕ ਨਹੀਂ ਚੱਲ ਰਹੀ ਸਰਕਾਰ, ਤਾਂ ਰਾਸ਼ਟਰਪਤੀ ਕੋਲ ਸਰਕਾਰ ਨੂੰ ਤੋੜਨ ਦਾ ਅਧਿਕਾਰ ਹੁੰਦਾ, ਰਾਸ਼ਟਰਪਤੀ ਦੇ ਨਾਂ 'ਤੇ ਹੀ ਹੁੰਦਾ ਹੈ, ਕਰਨਾ ਤਾਂ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਜਾਂ ਕੈਬਨਿਟ ਨੇ ਹੁੰਦਾ ਹੈ। ਤੋ ਰਾਸ਼ਟਰਪਤੀ ਦੀ ਬਹੁਤ ਵਾਰ ਤਾਂ ਵਿਚਾਰਾ ਹੀ ਹੁੰਦਾ ਨਾ, ਆਪਾਂ ਦੇਖਿਆ ਨੀ ਗੇਨੀ ਜੈਲ 'ਚ, ਹੁਣ ਪਤਾ ਸੀ ਕਿ ਇੱਥੇ ਉਹਦੇ ਨਾਂ 'ਤੇ ਹੋ ਰਿਹਾ, ਜਿਹੜੀ ਚੀਫ ਕਮਾਂਡਰ ਹੁੰਦਾ ਰਾਸ਼ਟਰਪਤੀ, ਐਕਸ਼ਨ ਹੋ ਰਿਹਾ ਬਲੂ ਸਟਾਰ ਗੇਨੀ ਜੈ ਨੂੰ ਪਤਾ ਹੀ ਨਹੀਂ ਗੇਨੀ ਜੈਲ ਨੂੰ। ਫਿਰ ਇਹੀ ਗੱਲ ਇੱਥੇ ਹੈ ਕਿ ਰਾਸ਼ਟਰਪਤੀ ਨੂੰ ਸ਼ਿਕਾਇਤ ਦਾ ਮਤਲਬ ਹੈ ਕਿ ਕੇਂਦਰ ਕੋਲ ਇਹ ਸਵਾਇਤ ਵੀ ਤੋੜ ਦਿਓ, ਇਹ ਸੰਵਿਧਾਨ ਦੇ ਮੁਤਾਬਕ ਨਹੀਂ ਚੱਲਦੀ, ਜਾਂ ਫਿਰ ਸੁਪਰੀਮ ਕੋਰਟ 'ਚ ਕਹਿੰਦੇ ਮੈਂ ਜਾਊਂ। ਲੇਕਿਨ ਲੜਾਈ ਜਿਹੜੀ ਹੈ ਉਹ ਤਾਂ ਵਧੀ ਹੋਈ ਹੈ, ਭਗਵੰਤ ਮਾਨ ਜੀ ਦਾ ਵੀ ਜਵਾਬ ਅੱਜ ਕੱਲ੍ਹ ਉਹ ਨਗਦ ਰੱਖਦੇ ਨੇ, ਚਾਹੇ ਸਿੱਧੂ ਹੋਵੇ, ਬਾਜਵਾ ਹੋਵੇ ਤੇ ਚਾਹੇ ਹੋਵੇ ਗਵਰਨਰ ਪੰਜਾਬ, ਉਹਨਾਂ ਨੇ ਫਿਰ ਨਗਦ ਜਵਾਬ ਦਿੱਤਾ। ਮਾਨ ਸਾਹਿਬ ਕਹਿੰਦੇ ਵਿਧਾਨ ਸਭਾ ਦੇ ਮੈਂ ਜੋ ਵੀ ਕਹਿਣਾ ਹੈ ਮੈਂ ਉਹਦਾ ਸਬੂਤ ਹੁੰਦਾ ਹੈ, ਮੈਂ ਬਿਨਾਂ ਤੱਥਾਂ ਤੋਂ ਕੁਛ ਨਹੀਂ ਕਹਿੰਦਾ, ਆਹ ਚੱਖੋ ਮੈਂ ਤੁਹਾਨੂੰ ਸਬੂਤ ਭੇਜਦਾ। ਉਹਨਾਂ ਨੇ ਕਿਹਾ ਲਓ ਰਾਜਪਾਲ ਜੀ ਆ ਸਬੂਤ, ਕੀ ਸਬੂਤ ਭੇਜਿਆ, ਉਹਨਾਂ ਦਾ ਭਾਸ਼ਣ ਭੇਜਤਾ ਜਿਹਦੇ 'ਚੋਂ ਸਰਕਾਰ ਕਹਿ ਰਹੇ ਨੇ ਮੇਰੀ ਸਰਕਾਰ ਦੀ ਬਜਾਏ, ਫਿਰ ਜਦੋਂ ਇਹ ਕਹਿੰਦੇ ਨੇ ਫਿਰ ਮੇਰੀ ਸਰਕਾਰ ਕਹਿਣ ਲੱਗੇ ਨੇ, ਵੀਡੀਓ ਭੇਜਤੀ ਨਾਲ ਤੇ ਵੀਡੀਓ ਜਾਰੀ ਵੀ ਪ੍ਰੈਸ ਕੋਲ ਹੈ। ਸੋ ਇਹ ਸਾਰਾ ਕੁਛ ਜਿਸ ਤਰੀਕੇ ਨਾਲ ਟਕਰਾਅ ਬਣਿਆ ਹੋਇਆ ਬਹੁਤ ਅਹਿਮ ਹੈ, ਤੇ ਸੱਚਮੁੱਚ ਹੀ ਇਸੇ ਟਕਰਾਅ ਦਾ ਨੁਕਸਾਨ ਸੂਬੇ ਨੂੰ ਤਾਂ ਹੁੰਦਾ ਹੀ ਹੈ, ਔਰ ਟਕਰਾਅ ਚਾਹੇ ਦਿੱਲੀ ਦਾ ਤੇ ਚਾਹੇ ਇੱਥੇ ਦਾ, ਇਹਨੂੰ ਸਿਆਸੀ ਤੌਰ ਤੇ ਦੇਖਿਆ, ਦਿੱਲੀ ਦਾ ਟਕਰਾਅ ਤਾਂ ਅਧਿਕਾਰਾਂ ਦਾ ਟਕਰਾਅ ਹੈ, ਇੱਥੇ ਵੈਸੇ ਅਧਿਕਾਰਾਂ ਤੇ ਕੋਈ ਕਮੀ ਨਹੀਂ, ਮੁੱਖ ਮੰਤਰੀ ਫੁੱਲ ਫਲੈਸ਼ਡ ਹੈ, ਇੰਨੀ ਪ੍ਰਿਓਰਟੀ ਨਾਲ ਆਇਆ ਹੋਇਆ। ਲੇਕਿਨ ਗਵਰਨਰ ਦੀ ਜਿਸ ਕਿਸਮ ਦੀ ਦਖਲਅੰਦਾਜ਼ੀ ਹੈ, ਨਸ਼ਿਆਂ ਦੀ ਗੱਲ, ਡਰੋਨ ਦੀ ਗੱਲ, ਆ ਸਾਰਾ ਕੁਛ ਉਹ ਪਹਿਲਾਂ ਐਚੀ ਤਾਂ ਮੈਨੂੰ ਲੱਗਦਾ ਸੀ ਨਹੀਂ ਕੀਤੀ, ਪਹਿਲਾਂ ਤਾਂ ਸਿੱਧੇ ਹੀ ਕਹਿ ਗਏ ਸੀ ਕਿ ਜੀ ਜਨਰਲ ਸਟੋਰਾਂ 'ਤੇ ਨਸ਼ਾ ਵਿਕਦਾ, ਉਹ ਇਸ ਕਿਸਮ ਦੀ ਗੱਲ। ਹਾਲਾਂਕਿ
ਸਾਰੀ ਕੈਬਨਿਟ ਮਾਨ ਸਾਹਿਬ ਦੀ ਤੇ ਮਾਨ ਸਾਹਿਬ ਦੇ ਨਾਲ ਹੀ ਹੈ। ਹਰਪਾਲ ਚੀਮਾ ਗੱਲ ਕਹਿੰਦੇ ਰਾਜਪਾਲ ਸਾਹਿਬ ਆਪਦੇ ਅਹੁਦੇ ਦੀ ਤੁਸੀਂ ਗਰਿਮਾ ਰੱਖੋ, ਸੰਵਿਧਾਨ ਦੇ ਅਨੁਸਾਰ ਹੀ ਚੱਲ ਰਹੀ ਹੈ ਸਰਕਾਰ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਇਹ ਜਿਹੜਾ ਸਿਲਸਿਲਾ ਕਦੋਂ ਤੱਕ ਚੱਲਦਾ ਹੈ ਇਹ ਦੇਖਣਾ ਪਏਗਾ। ਆਪਾਂ ਅਗਲੀ ਖਬਰ ਵੱਲ ਵਧੀਏ। ਜੇ ਮੈਂ ਕਹਾਂ ਇਹ ਵੀ ਵੱਡੀ ਖਬਰ ਹੈ, ਕਿਵੇਂ ਵੱਡੀ ਖਬਰ ਹੈ, ਬੜਾ ਰੌਲਾ ਪਿਆ। ਬਹੁਤ ਸਰਕਾਰ ਨੇ ਕਿਹਾ, ਸਰਕਾਰ ਨੂੰ ਕਿਹਾ ਗਿਆ ਕਿ ਜੀ ਲਾਲ ਚੰਦ ਕਟਾਰੂ ਚੱਕ ਨੇ ਜੀ ਇਹਦੇ ਨਾਬਾਲਗ ਨਾਲ ਜੀ ਸ਼ੋਸ਼ਣ ਉਹਦਾ ਕੀਤਾ ਹੈ, ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ। ਗਵਰਨਰ ਪੰਜਾਬ ਨੇ ਵੀ ਚਿੱਠੀ ਲਿਖੀ, ਇੱਕ ਪ੍ਰੈਸ ਕਾਨਫਰੰਸ ਵੀ ਕਿਹਾ, ਉਦੋਂ ਮੈਂ ਕਿਹਾ ਸੀ ਇਹ ਦੇਖਣਾ ਸਰਕਾਰ ਦਾ ਕੰਮ ਹੈ। ਗਵਰਨਰ ਦਾ ਇਹ ਕਹਿਣਾ ਇਹ ਦਖਲਅੰਦਾਜ਼ੀ ਹੈ ਵੀ ਇਹਨੂੰ ਕੱਢੋ ਜਾਂ ਰੱਖੋ ਕੈਬਨਿਟ ਦੇ ਵਿੱਚ। ਖੈਰ ਉੱਥੇ ਫਿਰ ਕੀ ਹੋਇਆ, ਹੁਣ ਕੀ ਡਿਵੈਲਪਮੈਂਟ ਹੋਈ? ਡਿਵੈਲਪਮੈਂਟ ਇੱਕ ਸਿੱਟ ਬਣਾਤੀ ਸੀ ਤੇ ਸਿੱਟ ਦੀ ਜਿਹੜੀ ਸੀ ਤੇ ਜਦੋਂ ਸਿੱਟ ਦਾ ਇਹ ਕਹਿਣਾ ਕਿ ਅਸੀਂ 9 ਜੂਨ ਨੂੰ ਉਹਦੇ ਕੇਸ਼ਵ ਨਾਂ ਦਾ ਜਿਹਨੇ ਕੀਤੀ ਸੀ ਸ਼ਿਕਾਇਤ, ਉਹਨੂੰ ਅਸੀਂ ਜਦੋਂ ਉਹਦੀ ਪੁੱਛਗਿੱਛ ਕੀਤੀ ਤਾਂ ਉਹਦੀ ਵੀਡੀਓਗ੍ਰਾਫੀ ਵੀ ਕੀਤੀ, ਇਹ ਵੀ ਕਿਹਾ ਗਿਆ। ਔਰ ਫਿਰ ਉਹ ਕਹਿੰਦੇ ਵੀ ਇੱਕ ਦੋ ਗੱਲਾਂ ਨਿਕਲ ਕੇ ਆਈਆਂ। ਇੱਕ ਤਾਂ ਉਹ ਕਹਿੰਦਾ ਮੈਂ ਤਾਂ ਐਕਸ਼ਨ ਕੋਈ ਕਰਾਉਣਾ ਹੀ ਨਹੀਂ, ਇਹਨਾਂ ਤੇ ਕਾਰਵਾਈ ਕਰਾਉਣ ਤੋਂ ਉਹਨੇ ਨਾ ਕਰਤੀ, ਮਤਲਬ ਉਹਨੇ ਯੂ ਟਰਨ ਲੈ ਲਿਆ। ਉਹ ਕਹਿੰਦਾ ਨਹੀਂ ਮੈਂ ਐਕਸ਼ਨ ਕਰਾਉਣ ਦੇ ਮੂਡ 'ਚ ਨਹੀਂ, ਮੇਰਾ ਤਾਂ ਮੋਬਾਈਲ ਗੁੰਮ ਹੋ ਗਿਆ, ਇਹ ਹੋ ਗਿਆ, ਉਹ ਹੋ ਗਿਆ, ਜੋ ਅਕਸਰ ਹੁੰਦਾ ਜਿਵੇਂ ਆਪਾਂ ਇਹ ਕੇਸਾਂ 'ਚ ਮੁਕਰਨ ਵਾਲੇ ਸੁੱਚਾ ਸਿੰਘ ਲਗਾ 'ਚ ਵੀ ਤਾਂ ਹੀ ਹੋਇਆ ਸੀ, ਉਵੇਂ ਉਹ ਗੱਲ ਹੋ ਗਈ। ਤਾਂ ਇਹ ਦੂਜੀ ਗੱਲ ਇਹ ਸਾਹਮਣੇ ਆਈ ਹੋਰ, ਜਿਹਦੇ ਕਾਰਨ ਹੋ ਸਕਦਾ ਉਹਦਾ ਕੇਸ ਹੋਰ ਵੀ ਹੋ ਗਿਆ, ਉਹ ਸੀ ਕਿ ਪਠਾਨਕੋਟ ਜ਼ਿਲ੍ਹੇ ਦਾ ਇੱਕ ਸਕੂਲ ਹੈ SFLJL ਸੀਨੀਅਰ ਸੈਕੰਡਰੀ ਸਕੂਲ, ਉਸ ਦੇ ਵਿੱਚ ਉਹਦੇ ਪ੍ਰਿੰਸੀਪਲ ਨੇ ਇੱਕ ਚਿੱਠੀ ਲਿਖੀ। ਉਹਦੇ 'ਚ ਉਹਨੇ ਦੱਸਿਆ ਕਿ 11 ਮਈ ਨੂੰ ਇਹ ਚਿੱਠੀ ਲਿਖੀ ਹੈ, 2 ਦਿਨ ਪਹਿਲੇ। ਕੀ ਕਿਹਾ ਕਿ ਜਿਹੜਾ ਕੇਸ਼ਵ ਹੈ ਜਿਹਨੇ ਸ਼ਿਕਾਇਤ ਕੀਤੀ ਸੀ ਕਿ ਮੇਰਾ ਸ਼ੋਸ਼ਣ ਕਰਦਾ ਰਿਹਾ ਲਾਲ ਚੰਦ ਕਟਾਰੂ, ਉਹ ਕਹਿੰਦੇ 2007 ਤੇ 8 ਦੇ ਵਿੱਚ ਉੱਥੇ ਸਕੂਲ ਦਾ ਵਿਦਿਆਰਥੀ ਸੀ ਤੇ ਉਹਦੀ ਜਨਮ ਮਿਤੀ ਹੈਗਾ 3 ਮਈ 1993 ਤੇ 13 ਦੀ ਉਹ ਗੱਲ ਕਰਦਾ ਤੇ ਉਸ ਵੇਲੇ ਉਹ ਨਾਬਾਲਗ ਨਹੀਂ ਸੀ। ਤੇ ਜੇ ਨਾਬਾਲਗ ਨਹੀਂ ਫਿਰ ਤਾਂ ਬਾਲਗ ਤਾਂ ਆਪਣੀ ਮਰਜ਼ੀ ਨਾਲ ਕਰਦਾ ਜੋ ਵੀ ਕਰਦਾ, ਤਾਂ ਉਹ ਕੇਸ ਵੀ ਵੀਕ ਹੋਇਆ ਲੱਗਦਾ। ਹੁਣ ਇਉਂ ਕਹੀਏ ਹਾਲ ਦੀ ਘੜੀ ਕਾਨੂੰਨੀ ਤੌਰ ਤੇ ਲਾਲ ਚੰਦ ਕਟਾਰੂ ਸਾਹਿਬ ਜਿਹੜੇ ਨੇ ਉਹ ਉਹਨਾਂ ਨੂੰ ਕੋਈ ਜਿਹੜੇ ਕਿਸੇ ਕਿਸਮ ਦੀ ਅੜਚਨ ਨਹੀਂ ਆਏਗੀ। ਸਿੱਟ ਨੇ ਕਹਿਤਾ ਕਿ ਉਹਨੇ ਆਪਣੀ ਕਾਰਵਾਈ ਕਰਾਉਣ ਤੋਂ ਉਹਨੇ ਸ਼ਿਕਾਇਤ ਵਾਪਸ ਲੈ ਲਈ। ਬਿਲਕੁਲ ਇਸੇ ਤਰੀਕੇ ਨਾਲ ਆਪਾਂ ਬਹੁਤ ਕੇਸਿਸ ਦੇਖਿਆ, ਇੱਕ ਕੇਸ ਤਾਂ ਪੰਜਾਬ ਨੇ ਸੁੱਚਾ ਸਿੰਘ ਲਗਾ ਦਾ ਤਾਂ ਦੇਖਿਆ, ਉਹ ਔਰਤ ਨੇ ਉਹ ਤਾਂ ਵੀਡੀਓ ਵਾਇਰਲ ਹੋ ਗਈ ਸੀ, ਉਸਦੇ ਬਾਵਜੂਦ ਉਹ ਬਾਹਰ ਹੈ ਤੇ ਤਰਲੋ ਮੱਛੀ ਹੋ ਰਿਹਾ ਵੀ ਮੈਨੂੰ ਕੋਈ ਦਿਓ ਮੌਕਾ ਕਿ ਮੈਂ ਦੁਬਾਰਾ ਲੋਕਾਂ ਦੀ ਸੇਵਾ ਕਰ ਸਕਾਂ। ਤੇ ਲਾਲ ਚੰਦ ਕਟਾਰੂ ਤਾਂ ਪਹਿਲੀ ਸੇਵਾ ਕਰ ਰਿਹਾ ਲੋਕਾਂ ਦੀ, ਕੈਬਨਿਟ ਮੰਤਰੀ ਹੈ, ਸਿੱਟ ਨੇ ਕਹਿਤਾ, ਤੇ ਹੁਣ ਸੁਖਪਾਲ ਖਹਿਰਾ ਜਾਂ ਵਿਰੋਧੀ ਧਿਰ ਕੀ ਕਰੂਗੀ, ਇਹ ਉਹਨਾਂ ਦੇ ਸੋਚਣ ਲਈ ਇੱਕ ਸਵਾਲ ਖੜਾ ਹੋ ਗਿਆ ਕਿ ਕਦੇ ਵੀ ਕੁਛ ਵੀ ਹੋ ਸਕਦਾ। ਇੱਕ ਸਵਾਲ ਖੜਾ ਹੋ ਰਿਹਾ ਹੈ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ, ਮਾਨ ਸਾਹਿਬ ਇੱਧਰ ਧਿਆਨ ਦੇਣ ਦੀ ਕਾਫੀ ਜ਼ਰੂਰਤ ਹੈ। ਜਿਸ ਤਰੀਕੇ ਨਾਲ ਲਗਾਤਾਰ ਵਾਰਦਾਤਾਂ ਹੋ ਰਹੀਆਂ ਨੇ, ਦੇਖੋ ਮੋਗਾ ਦੇ ਵਿੱਚ ਜਿਸ ਤਰੀਕੇ ਕੱਲ੍ਹ ਹੋਇਆ ਹੈ, ਰਾਮਗੰਜ ਮੰਡੀ ਹੈ ਮੋਗਾ ਦੀ, ਉੱਥੇ ਇੱਕ ਸੋਨੇ ਦਾ ਸ਼ੋਰੂਮ ਸੀ ਜਿੱਥੇ ਜਿਹੜਾ ਹੈ ਏਸ਼ੀਅਨ ਜੂਲਰਸ, ਉਹ ਸ਼ੋਰੂਮ ਦੇ ਵਿੱਚ 5 ਬੰਦੇ ਆਉਂਦੇ ਨੇ, ਕਹਿੰਦੇ ਜੀ ਅਸੀਂ ਖਰੀਦਣਾ ਗਾਹਕ ਆ, ਤੇ ਜਦੋਂ ਐਂ ਡੱਬੇ ਸਾਰੇ ਬਾਹਰ ਆ ਜਾਂਦੇ ਨੇ, ਉਹ ਗੋਲੀ ਮਾਰਦੇ ਨੇ ਮਾਲਕ ਦੇ ਪਰਮਿੰਦਰ ਸਿੰਘ ਦੇ ਤੇ ਲੈ ਕੇ ਸੁਣ ਭੱਜ ਜਾਂਦੇ। ਹੁਣ ਇਹ ਦਿਨ ਦਿਹਾੜੇ ਇਹ ਘਟਨਾ ਵਾਪਰ, ਇੱਕ ਦੂਜੀ ਘਟਨਾ ਇੱਕ ਦਿਨ ਦੀਆਂ ਦੱਸ ਰਿਹਾ ਮੈਂ, ਦੂਜੀ ਘਟਨਾ ਛੇਹਟਾ ਦੀ, ਛੇਹਟਾ ਅੰਮ੍ਰਿਤਸਰ ਦਾ ਥਾਣਾ ਹੈ ਇਸਲਾਮਾਬਾਦ, ਪੁਰਾਣੀ ਚੁੰਗੀ ਕੋਲ ਇੱਕ ਨਿੱਜੀ ਕੰਪਨੀ ਦਾ, ਉਹ ਵੀ ਜਿਹੜਾ ਕੈਸ਼ ਇਕੱਠੇ ਕਰਨ ਵਾਲੀ ਕੰਪਨੀ, ਉਹਦਾ ਮੁਲਾਜ਼ਮ ਜਾ ਰਿਹਾ ਕੈਸ਼ ਲੈ ਕੇ, ਦੋ ਥਾਂ ਤੋਂ ਉਹਨੇ ਕੈਸ਼ ਇਕੱਠਾ ਕਰ ਲਿਆ ਸੀ,
ਤੀਜੇ ਪਾਸੇ ਜਾ ਰਿਹਾ ਸੀ। 10,59,000 ਰੁਪਏ ਸੀ, ਮਤਲਬ 10 ਲੱਖ ਕਹਿ ਲਓ ਜਾਂ 10.5 ਲੱਖ। ਉਹਦੀਆਂ ਅੱਖਾਂ 'ਚ ਮਿਰਚਾਂ ਪਾਈਆਂ ਜਾਂਦੀਆਂ, ਉਹਦਾ ਬੈਗ ਖੋਲਿਆ ਜਾਂਦਾ, ਉਹਦੇ ਇੱਕ ਕਿਰਚ ਨਾਲ ਹਮਲਾ ਵੀ ਕੀਤਾ ਜਾਂਦਾ ਤੇ ਸ਼ਰਨਜੀਤ ਸਿੰਘ ਆ ਜਿਹੜੀ ਕੰਪਨੀ ਹੈ ਰੈਡੀਐਂਟ ਕੈਸ਼ ਮੈਨੇਜਮੈਂਟ ਸਰਵਿਸ ਦੀ, ਉਹ ਹੁਣ ਇਸੇ ਕਿਸਮ ਦੀ ਗੱਲ ਤੁਹਾਡੇ ਯਾਦ ਹੋ ਜਿਹੜੀ ਨਿਊ ਰਾਜਗੁਰੂ 'ਚ ਲੁਧਿਆਣੇ 7 ਕਰੋੜ ਨਹੀਂ, ਹੁਣ ਉਹਨਾਂ ਨੇ ਆਪ ਹੀ ਦੱਸਤਾ ਕੰਪਨੀ ਨੇ ਉੱਥੇ 8-8.5 ਕਰੋੜ ਦੀ ਡਕੈਤੀ ਹੋਈ ਹੈ ਜਿਹਦੇ ਬਾਰੇ ਹਾਲੇ ਪੁਲਿਸ ਨੂੰ ਕੁਛ ਨਹੀਂ ਪਤਾ ਲੱਗਿਆ। ਪੁਲਿਸ ਕਹੀ ਜਾਂਦੀ ਹੈ ਵੀ ਇਹਦੀ ਗਲਤੀ ਹੈ, ਇਹਦੇ ਜਿਹੜਾ ਹੈ ਕੰਪਨੀ ਨੇ ਨਹੀਂ ਆਪਦੇ ਪੂਰੇ ਕੀਤੇ ਜਿਹੜੇ ਸੁਰੱਖਿਆ ਦੇ ਕੰਮ ਹੁੰਦੇ ਨੇ, ਉਹ ਬਾਅਦ ਦੀਆਂ ਗੱਲਾਂ। ਮੈਂ ਗੱਲ ਕਰ ਰਿਹਾ ਸੀ ਇਹ ਜੋ ਕੁਛ ਲੁੱਟਾਂ ਖੋਹਾਂ, ਦੋ ਲੁੱਟਾਂ ਖੋਹਾਂ ਚੋਰੀਆਂ ਲੁਧਿਆਣੇ ਦੇ ਵਿੱਚ ਦੀ ਮੈਂ ਇਕੱਲੀ ਗੱਲ ਕਰਕੇ ਆਪਾਂ ਅੱਗੇ ਵੱਧਿਆ। ਦੁਗਰੀ ਤੇ ਰਾਜਗੁਰੂ ਨਗਰ ਦੋਨਾਂ 'ਚ ਅਜਿਹੀਆਂ ਚੋਰੀਆਂ ਹੋਈਆਂ ਨੇ, ਕੋਈ ਤਾਂ ਸਵੇਰੇ ਹੋ ਗਈ, ਇੱਕ ਤਾਂ ਇੱਕ ਕੋਈ ਛੁੱਟੀਆਂ ਕੱਟਣ ਗਿਆ ਹੋਇਆ ਸੀ, ਕੋਈ 18 ਤੋਲੇ ਸੋਨਾ ਲੈ ਗਿਆ, ਇੱਕ $4,000 ਕਿਉਂਕਿ ਬੱਚੇ ਬਾਹਰ ਨੇ, ਡਾਲਰ ਵੀ ਘਰਾਂ 'ਚ ਪਏ ਹੁੰਦੇ ਨੇ ਅੱਜ ਕੱਲ੍ਹ। ਗੱਲ ਇਹ ਹੈ ਵੀ ਇਹ ਸਾਰਾ ਕੁਛ ਚੱਲ ਰਿਹਾ ਹੈ, ਕੋਈ ਕਿਸੇ ਦੀਆਂ ਵਾਲੀਆਂ ਲਾ ਲੈਂਦਾ, ਕੋਈ ਘੇਰ ਲੈਂਦਾ। ਕੱਲ ਮੈਨੂੰ ਇੱਥੇ ਪਟਿਆਲੇ ਦੱਸਿਆ ਕਿ ਤੁਰੇ ਜਾਂਦੇ ਬੰਦੇ ਤਾਂ ਹੋਰ ਨੀ ਕੁਛ 800 ਰੁਪਏ ਕੱਢ ਕੇ ਲੈ ਗਏ। ਇੱਕ ਮਜ਼ਦੂਰ ਜਾ ਰਿਹਾ ਸੀ, ਚੰਗੀ ਗੱਲ ਸੀ ਮਜ਼ਦੂਰ ਕੋਲ ਮੈਂ ਸਸਤਾ ਜਿਹਾ ਮੋਬਾਈਲ, ਉਹ ਕਦੇ ਉਹਦੇ ਥੈਲੇ ਸੀ ਜਿਹਦੇ 'ਚ ਉਹ ਟਿਫਨ ਦਾ ਰੱਖਦਾ, ਤੇ ਉਹ ਜੇਬ 'ਚ 800 ਸੀ ਉਹੀ ਲੈ ਗਏ, ਜਿਹੜੀ ਹੱਥ ਨੂੰ ਹੱਥ ਮਾਰੀ ਜਾਂਦੇ ਨੇ, ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ। ਇੱਕ ਜਿਹੜਾ ਹੁਣ ਅਗਲੇ ਹਿੱਸੇ 'ਚ ਆਪਾਂ ਕੁਛ ਖਬਰਾਂ ਲਵਾਂਗੇ, ਉਹਨਾਂ 'ਚ ਬਿਪਰ ਜੋਏ ਸਮੁੰਦਰੀ ਤੂਫਾਨ ਦੇ ਅਕਸਰ ਨੌ ਰੱਖ ਲੈਂਦੇ, ਬਿਪਰ ਜੋਏ ਤੂਫਾਨ ਹੈ ਉਹ ਗੁਜਰਾਤ ਵੱਲ ਨੂੰ ਵੱਧ ਰਿਹਾ, ਬਹੁਤ ਕਈ ਸੂਬਿਆਂ 'ਚ ਅਲਰਟ ਕਰਤਾ ਜਾ ਰਹੀ, 7500 ਲੋਕਾਂ ਨੂੰ ਤਾਂ ਸੁਰੱਖਿਅਤ ਥਾਵਾਂ 'ਤੇ ਪਹੁੰਚਾ ਵੀ ਦਿੱਤਾ। ਇਹਦਾ ਅਸਰ ਪੈਣਾ ਗੁਜਰਾਤ, ਕੇਰਲ, ਕਰਨਾਟਕਾ, ਮਹਾਰਾਸ਼ਟਰ, ਲਕਸ਼ਦੀਪ, ਮਤਲਬ ਸਮੁੰਦਰੀ ਕੱਢਿਆ 'ਤੇ ਇਹਦਾ ਅਸਰ ਪੈਣਾ। ਇਹ ਖਬਰ ਆਪਾਂ ਪੂਰੀ ਲੈਣੀ ਹੈ। ਕੱਲ੍ਹ ਮੋਦੀ ਸਾਹਿਬ ਨੇ ਮੀਟਿੰਗ ਇਹਦੀ ਜਿਹੜੀ ਹੈ ਕੀਤੀ ਹੈ ਇਸ ਮਾਮਲੇ ਦੇ ਵਿੱਚ, ਤੇ ਅਗਲੀ ਖਬਰ ਆਪਾਂ ਲਵਾਂਗੇ ਜਿਹੜੀ ਉਹ ਲਵਾਂਗੇ ਜੀ, ਪੰਜਾਬ ਦੇ ਵਿੱਚ DGP ਸਾਹਿਬ ਇਹਨਾਂ ਨੂੰ ਬਦਲਣਾ ਨਹੀਂ ਚਾਹੁੰਦੇ, ਹਾਲਾਂਕਿ ਉਹ ਜੂਨੀਅਰ ਨੇ, ਲੇਕਿਨ ਮਾਨ ਸਾਹਿਬ ਵੀ ਪਸੰਦ ਨੇ ਜਾਂ ਕੇਜਰੀਵਾਲ ਸਾਹਿਬ ਵੀ ਪਸੰਦ ਨੇ, ਉਹਨਾਂ ਨੂੰ ਰੱਖਣ ਲਈ ਪਤਾ ਇਹ ਲੱਗਿਆ ਕਿ ਐਕਟ ਦੇ ਵਿੱਚ ਸੋਧ ਹੋ ਰਹੀ ਹੈ, ਪੁਲਿਸ ਐਕਟ 2007 ਦੇ ਵਿੱਚ ਤਿਆਰੀਆਂ ਨੇ, ਅਗਲੇ ਵਿਧਾਨ ਸਭਾ 'ਚ ਇਹ ਗੱਲ ਕਰਾਂਗੇ। ਤੇ ਜਿਹੜਾ ਰੈਜ਼ਰਵੇਸ਼ਨ ਚੋਰ ਫੜੋ ਮੋਰਚਾ ਹੈ ਉਹਨਾਂ ਦੀ ਅੱਜ ਮੀਟਿੰਗ ਹੋਣੀ ਹੈ ਹਰਪਾਲ ਚੀਮਾ ਦੀ ਅਗਵਾਈ 'ਚ ਸਬ ਕਮੇਟੀ ਨਾਲ, ਤੇ ਦੋ ਗੱਲਾਂ ਹੋਰ ਵੀ ਕਰਨੀਆਂ ਨੇ। ਚਰਨਜੀਤ ਚੰਨੀ ਅੱਜ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਣਾ, ਤੇ ਜਿਹੜਾ ਵਿਜੀਲੈਂਸ ਸਾਹਮਣੇ ਪੇਸ਼ ਨਹੀਂ ਹੋਇਆ, ਕਈ ਵਾਰ ਜਿਹੜਾ ਹੈ ਬੁਲਾਉਣ ਦੇ ਬਾਵਜੂਦ ਗੁਰਪ੍ਰੀਤ ਕਾਂਗੜ ਜਿਹੜਾ ਏਅਰਪੋਰਟ ਤੋਂ ਉਹਨੂੰ ਵਾਪਸ ਮੋੜ ਲਿਆ, ਕਹਿੰਦੇ ਜੀ ਚਾਹੋ ਤੁਸੀਂ ਜਾ ਨਹੀਂ ਸਕਦੇ, ਜਿਹੜੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਏਅਰਪੋਰਟ 'ਤੇ ਗਏ ਸੀ, ਕਨੇਡਾ ਜਾ ਰਹੇ ਸੀ ਆਪਣੇ ਭਾਂਜੇ ਦੇ ਵਿਆਹ 'ਚ, ਇਹ ਪਤਾ ਲੱਗਾ ਅਖਬਾਰੀ ਰਿਪੋਰਟਾਂ ਤੋਂ। ਤੇ ਮੈਂ ਤੁਹਾਨੂੰ ਦੱਸਿਆ ਵੀ ਸਾਡੇ ਅਖਬਾਰ ਕੋਈ ਜ਼ਿਆਦਾ ਜਿਹੜਾ ਹੈ ਉਹ ਤੱਥਾਂ ਦੀ ਪੜਤਾਲ ਨਹੀਂ ਕਰਦੇ। ਇੱਕ ਅਖਬਾਰ ਨੇ ਲਿਖਿਆ ਜੀ ਉਹ ਅਮਰੀਕਾ ਜਾ ਰਹੇ ਸੀ, ਇੱਕ ਨੇ ਲਿਖਿਆ ਕਨੇਡਾ। ਮੈਨੂੰ ਲੱਗਦਾ ਕਨੇਡਾ ਹੋਣਾ, ਕਿਉਂਕਿ ਮੈਂ ਜਾਣਦਾ ਕਿ ਜ਼ਿਆਦਾ ਗਿਣਤੀ 'ਚ ਸਾਡਾ ਡੈਸਟੀਨੇਸ਼ਨ ਕਨੇਡਾ ਹੁੰਦਾ। ਖੈਰ ਕਿਤੇ ਵੀ ਜਾ ਰਹੇ ਸੀ ਉਹਨਾਂ ਨੂੰ ਉਹ ਰੋਕ ਲਿਆ ਗਿਆ। ਕਿਉਂ? ਕਹਿੰਦੇ ਜੀ ਤੁਸੀਂ ਜਿਹੜਾ ਬਿਜਨਸ ਦੇ ਸਾਹਮਣੇ 1 ਜੂਨ ਨੂੰ ਪੇਸ਼ ਹੋਣਾ ਸੀ, ਪਹਿਲਾਂ ਉਹਨਾਂ ਨੇ ਗੋਡੇ ਦਾ ਆਪਰੇਸ਼ਨ ਕਰਾਇਆ ਸੀ। ਇਹ ਵੀ ਗੱਲ ਆਪਾਂ ਕਰਨੀ ਹੈ। ਇੱਕ ਆਪਾਂ ਗੱਲ ਅਗਲੇ ਹਿੱਸੇ 'ਚ ਹੋਰ ਕਰਨੀ ਹੈ, ਉਹ ਕਰਨੀ ਹੈ ਕਿ ਜੀ ਹੁਣ ਬਹੁਤ ਦਿਨਾਂ ਬਾਅਦ ਆਪਣੇ ਕੁਛ ਅਹੁਦੇਦਾਰ ਜਿਹੜੇ ਅਹੁਦੇ ਵੰਡੇ ਨੇ ਆਮ ਆਦਮੀ ਪਾਰਟੀ ਨੇ, ਜਿਹੜੇ ਪ੍ਰਿੰਸੀਪਲ ਬੁੱਧ ਰਾਮ ਨੇ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾ ਤਾ। ਇਹ ਬਡਲਾਡੇ ਦੇ MLA ਨੇ ਤੇ ਇਹ ਦੂਜੀ ਵਾਰ ਦੇ MLA ਨੇ, ਔਰ ਸਕੂਲ ਤੋਂ ਪ੍ਰਿੰਸੀਪਲ ਦੇ ਤੌਰ 'ਤੇ ਰਿਟਾਇਰ ਹੋਈ ਸੀ, ਬੜਾ ਸੈਂਸੀਬਲ ਬੰਦਾ ਹੈ, ਮੈਂ ਮਿਲੇ, ਦੋ ਵਾਰ ਇੰਟਰਵਿਊ ਕੀਤੀ ਹੈ। ਤੋ ਇਸੇ ਤਰ੍ਹਾਂ 4 ਮੀਤ ਪ੍ਰਧਾਨ ਬਣਾਏ ਨੇ, ਇੱਕ
ਜਿਹੜਾ ਬਣਾਇਆ ਜਨਰਲ ਸਕੱਤਰ, ਇਹ ਵੀ ਗੱਲ ਆਪਾਂ ਅਗਲੇ ਹਿੱਸੇ 'ਚ ਕਰਾਂਗੇ ਵੀ ਕਿਹੜੇ ਕਿਹੜੇ ਬਣਾਏ ਨੇ, ਕਿਹੜੇ ਕਿਹੜੇ ਜਿਹੜੇ ਜਨਰਲ ਸਕੱਤਰ ਬਣਾਇਆ ਕਿਸ ਨੂੰ, ਇਹ ਗੱਲ ਅਗਲੇ ਹਿੱਸੇ 'ਚ ਕਰਦੇ ਹਾਂ। ਤੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਪੁਲਿਸ ਨੇ ਕਈ ਦਿਨਾਂ ਬਾਅਦ ਜਿਹੜੇ ਉਹ ਸੁਖਚੈਨ ਸਿੰਘ ਗਿੱਲ ਨੇ ਮੀਡੀਆ ਨੂੰ ਫਿਰ ਦੱਸਿਆ ਕਿ ਵੱਡੀਆਂ ਮੱਛੀਆਂ ਵੀ ਫੜੀਆਂ ਨੇ ਅਸੀਂ 2132, ਤੇ ਹੁਣ ਤੱਕ ਅਸੀਂ 14,952 ਕੇਸ ਬਣਾਏ ਨੇ, ਕਿਉਂਕਿ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਉਹਨੂੰ ਸਾਲ ਹੋ ਗਿਆ, ਇਹ ਗੱਲ ਵੀ ਆਪਾਂ ਕਰਨੀ ਹੈ। ਤੇ ਚੀਮਾ ਸਾਹਿਬ ਕਹਿੰਦੇ ਵੀ 2030 ਤੱਕ 7.5% ਅਸੀਂ ਵਧਾ ਲੈਣਾ ਹੈ, ਸਾਡਾ ਵਿਕਾਸ ਦਰ ਹੋ ਜਾਣੀ ਹੈ ਜਾਂ ਉਹਦਾ ਸਾਡਾ ਟਿੱਚਾ ਹੈ, ਉਹ ਦੇਖਦੇ ਹਾਂ। ਤੇ ਹੋਰ ਬਹੁਤ ਸਾਰੀਆਂ ਖਬਰਾਂ ਨੇ, ਖਬਰ ਇਹ ਵੀ ਹੈ ਤੁਹਾਡੇ ਯਾਦ ਹੋਊ 10 ਨਵੰਬਰ 2022 ਨੂੰ ਜਿਹੜਾ ਕੋਟਕਪੁਰਾ ਡੈਰੀ ਤੇ ਕਤਲ ਹੋਇਆ ਸੀ ਪ੍ਰੇਮੀ ਦਾ ਪ੍ਰਦੀਪ ਕਟਾਰੀਆ ਦਾ, ਉਸ ਤੋਂ ਜਿਹੜਾ ਉਹਦਾ ਮਾਸਟਰ ਮਾਈਂਡ ਸੀ ਹਰਪ੍ਰੀਤ ਸਿੰਘ ਉਹਨੂੰ ਕਾਬੂ ਕਰ ਲਿਆ, ਇਹ ਗੱਲ ਵੀ ਆਪਾਂ ਕਰਨੀ ਹੈ। ਤੇ ਸਰਕਾਰ ਜਿਹੜੀ ਕੇਂਦਰ ਸਰਕਾਰ ਨੇ ਅਗਲੇ ਸਾਲ ਤੱਕ ਕਣਕ ਦਾ ਸਟੋਰ ਕਰਨ ਤੇ ਪਾਬੰਦੀ ਲਾਤੀ, ਤੇ ਇੱਕ ਖਬਰ ਜੇ ਵਕਤ ਮਿਲਿਆ ਕਰਾਂਗੇ ਕਿ ਹੁਣ ਸਰਕਾਰ ਕਹਿਣ ਲੱਗੀ ਹੈ ਵੀ ਕੋਹੇਨੂਰ ਹੀਰਾ ਸਾਡਾ, ਉਹ ਸਾਨੂੰ ਵਾਪਸ ਲਿਆਓ। ਇਹ ਕੇਂਦਰੀ ਮੰਤਰੀ ਅਰਜਨ ਰਾਮ ਮੇਘਵਾਲ ਨੇ ਕਿਹਾ ਕਿ ਇਹ ਵਿਚਾਰ ਅਧੀਨ ਹੈ ਸਾਡੇ, ਸਾਰੀ ਗੱਲਬਾਤ ਕਰਦੇ ਹਾਂ ਅਗਲੇ ਹਿੱਸੇ 'ਚ। ਕਈ ਗੱਲਾਂ ਜਿਹੜਾ ਪਾਇਲ ਦੇ ਵਿੱਚ ਇੱਕ ਕਤਲ ਹੋਇਆ ਸੀ ਨਸ਼ਾ ਛਡਾਊ ਕੇਂਦਰ, ਉਹ ਤਾਂ ਕਹਿੰਦੇ ਗੈਰ ਕਾਨੂੰਨੀ ਨਸ਼ਾ ਛਡਾਊ ਕੇਂਦਰ ਸੀ। ਸੋ ਦਰਬਾਰ ਸਾਹਿਬ ਦੀ ਵੀ ਜਿਹੜਾ ਉੱਥੇ ਸਕੈਨਰ ਲਾਏ ਨੇ ਉਹਦੀ ਵੀ ਖਬਰ ਲਵਾਂਗੇ, ਪਰ ਜਿੰਨਾ ਵੀ ਟਾਈਮ ਮਿਲਿਆ ਅਗਲੇ ਹਿੱਸੇ 'ਚ ਤੁਸੀਂ ਖਬਰਾਂ ਸੁਣ ਸਕੋਗੇ। ਤੇ ਅਗਲਾ ਹਿੱਸਾ ਟੀਵੀ 'ਤੇ ਦੇਖਣ ਲਈ 10 ਵਜੇ, ਤੇ ਯੂਟਿਊਬ 'ਤੇ ਤੁਸੀਂ ਜਾਂ ਫੇਸਬੁੱਕ 'ਤੇ ਹੁਣੀ ਸਾਡੇ ਨਾਲ ਜੁੜ ਸਕਦੇ ਹੋ। ਕਾਂਗਰਸ ਔਰ ਬੀਜੇਪੀ ਦੋਨਾਂ ਦੇ ਵਿੱਚ ਜਿਹੜੇ ਹੈ ਹੁਣ ਲੜਾਈ ਤਿੱਖੀ ਹੁੰਦੀ ਜਾ ਰਹੀ ਹੈ, ਜਿਉਂ ਜਿਉਂ ਇਲੈਕਸ਼ਨ ਨੇੜੇ ਆਊ ਇਸ ਤਰ੍ਹਾਂ ਦੇ ਬਿਆਨ ਆਉਣਗੇ ਜਿਹੜੇ ਇੱਕ ਦੂਜੇ 'ਤੇ ਹਮਲੇ ਕਰਨਗੇ। ਔਰ ਕੱਲ ਆਪਣੇ ਸੂਬੇ ਦੇ ਵਿੱਚ ਸੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਕਾਂਗੜਾ ਦੇ ਵਿੱਚ ਸੀ, ਉੱਥੇ ਉਹਨਾਂ ਨੇ ਨਿਸ਼ਾਨੇ ਲਾਏ, ਕਹਿੰਦੇ ਕਾਂਗਰਸ ਪਾਰਟੀ ਮਾਂ ਬੇਟਾ ਤੇ ਬੇਟੀ ਦੀ ਪਾਰਟੀ ਹੈ, ਪਰਿਵਾਰਕ ਪਾਰਟੀ ਹੈ, ਵੰਸ਼ਵਾਦੀ ਪਾਰਟੀ ਹੈ, ਇਹ ਤਾਂ ਕਹਿੰਦੇ ਅਨੈਤਿਕ ਸਮਝੌਤੇ ਕਰ ਰਹੀ ਹੈ। ਕਮਾਲ ਹੈ, ਇਹ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਇਹ ਅਨੈਤਿਕ ਸਮਝੌਤੇ ਨੇ, ਸਰਕਾਰਾਂ ਤੋੜਨ ਲੱਗੇ ਤਾਂ ਕਦੇ ਦੇਖਿਆ ਨੀ। ਖੈਰ ਅਗਲੀ ਗੱਲ ਕਰੀਏ ਕਿ ਦੂਜੇ ਪਾਸੇ ਇਹ ਵੀ ਹੈ ਕਿ ਹੁਣ ਕਾਂਗਰਸ ਪਾਰਟੀ ਵੀ ਤਿਆਰੀਆਂ 'ਚ ਬੜੇ ਉਤਸ਼ਾਹ 'ਚ ਹੈ ਕਰਨਾਟਕ ਜਿੱਤ ਕੇ, ਉਦੋਂ ਬਾਅਦ ਉਹਨਾਂ ਨੇ ਮੱਧ ਪ੍ਰਦੇਸ਼ ਸ਼ੁਰੂ ਕਰ ਲਿਆ ਕੰਮ ਆਪਣਾ। ਉਹਨਾਂ ਨੇ ਕੱਲ ਪ੍ਰਿਅੰਕਾ ਗਾਂਧੀ ਉੱਥੇ ਸੀ ਔਰ ਪ੍ਰਿਅੰਕਾ ਗਾਂਧੀ ਨੇ ਉੱਥੇ ਵਾਹਵਾ ਜਿਹੜੀਆਂ ਗਰੰਟੀਆਂ ਦਿੱਤੀਆਂ, ਕਹਿੰਦੀ ਜੇ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਮਹਿਲਾਵਾਂ ਨੂੰ 1500 ਰੁਪਏ ਸਿਲੰਡਰ ਕਰਾਂਗੇ 500 ਰੁਪਏ ਦਾ, 100 ਯੂਨਿਟ ਬਿਜਲੀ ਮੁਫ਼ਤ ਦੇਵਾਂਗੇ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹ ਬਹਾਲ ਕਰਾਂਗੇ। ਯਾਨੀ ਜੋ ਕੁਛ ਕਰਨਾਟਕ 'ਚ ਫਾਰਮੂਲਾ ਸੀ ਉਹੀ ਫਾਰਮੂਲਾ ਉੱਥੇ ਸ਼ੁਰੂ ਹੋ ਗਿਆ। ਵੈਸੇ ਨਾਲ ਦੀ ਨਾਲ ਇਹ ਵੀ ਗੱਲ ਆਈ ਕਿ 220 ਮਹੀਨਿਆਂ ਦਾ ਭਾਜਪਾ ਦਾ ਰਾਜ, ਉੱਥੇ 225 ਘਟਾਲੇ ਹੋਏ। ਪ੍ਰਿਅੰਕਾ ਗਾਂਧੀ ਕਹਿੰਦੀ ਕਰਪਸ਼ਨ ਦਾ ਇਸ਼ੂ ਉੱਥੇ ਵੀ ਉਠਾਇਆ ਸੀ, ਇੱਥੇ ਵੀ ਖੜਾ ਕੀਤਾ। ਮਤਲਬ ਕਿ ਹੁਣ ਪਹਿਲਾਂ ਉਹ ਕਹਿੰਦੇ ਨੇ ਬੇਟਾ ਬੇਟੀ ਤੇ ਮਾਂ ਦੀ ਪਾਰਟੀ, ਤੇ ਹੁਣ ਬੇਟੀ ਵੀ ਬਾਬਾ ਪਾਵਰਫੁੱਲ ਹੈ। ਕੱਲ੍ਹ ਮੈਂ ਸੁਣ ਰਿਹਾ ਸੀ ਬਹੁਤ ਗੱਲਾਂ ਜਿਹੜੀਆਂ ਬੇਟੀ ਦੇ ਹੱਕ 'ਚ ਕਹੀਆਂ, ਕਈ ਬੰਦੇ ਤਾਂ ਇੰਦਰਾ ਗਾਂਧੀ ਕਹਿ ਰਹੇ ਸੀ। ਸੋ ਹਾਲਾਂਕਿ ਉਹਨਾਂ ਦੀ ਜਵਾਨ ਫਿਸਲੀ ਹੈ, ਲੇਕਿਨ ਤਿਆਰੀ ਕਰ ਲਈ ਹੈ ਸ਼ੁਰੂ, ਆਪਾਂ ਅੱਗੇ ਵਧੀਏ। ਅਗਲੀ ਗੱਲ ਮੈਂ ਤੁਹਾਨੂੰ ਦੱਸੀ ਸੀ ਕਿ ਇਹ ਵੀ ਨੈਸ਼ਨਲ ਲੈਵਲ 'ਤੇ ਬਲਕਿ ਤਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਖਬਰ ਬਣਦੀ ਹੈ, ਪਾਕਿਸਤਾਨ ਦੇ ਵਿੱਚ ਵੀ ਨੁਕਸਾਨ ਹੋਇਆ ਹੈ ਜਾਂ ਹੋ ਸਕਦਾ ਹੈ, ਬਿਪਰ ਜੋਏ ਜਿਹੜਾ ਸਮੁੰਦਰੀ ਤੂਫਾਨ ਹੈ, ਚੱਕਰਪ੍ਰਤੀ ਤੂਫਾਨ ਕਹਿ ਦਿੰਦੇ ਹਾਂ ਜਾਂ ਸਮੁੰਦਰੀ ਤੂਫਾਨ ਕਹਿ ਲਓ, ਉਹ ਇੰਨੀ ਕੁ ਹੈ ਕਿ ਪ੍ਰਧਾਨ ਮੰਤਰੀ ਨੂੰ ਕੱਲ੍ਹ ਮੀਟਿੰਗ ਕਰਨੀ ਪਈ ਔਰ ਗੁਜਰਾਤ ਸਰਕਾਰ ਦੇ ਜਿਹੜੇ ਕੇਂਦਰ ਦੇ ਅਧਿਕਾਰੀ ਸਾਰਿਆਂ ਨਾਲ ਬੈਠ ਕੇ ਉਹਨਾਂ ਨੇ ਮੀਟਿੰਗ ਕੀਤੀ। ਗੁਜਰਾਤ ਬਾਰੇ ਤਾਂ ਉਹਨਾਂ ਦਾ ਸਨੇਹ ਹੋਣਾ ਹੀ ਹੈ ਤੇ ਡਰ ਵੀ ਉਹਨਾਂ ਨੂੰ ਪਤਾ ਹੈ। ਅੱਜ ਕੱਲ੍ਹ ਮੌਸਮ ਦਾ ਜਿਹੜਾ ਹਾਲ ਹੁੰਦਾ ਉਹ ਕਾਫੀ ਹੱਦ ਤੱਕ ਠੀਕ ਹੁੰਦਾ,
ਤੇ ਹੁਣ ਕਈ ਸੂਬਿਆਂ ਚ ਵੈਸੇ ਅਲਰਟ ਕੀਤਾ ਹੈ, ਗੁਜਰਾਤ, ਕੇਰਲ, ਕਰਨਾਟਕ, ਮਹਾਰਾਸ਼ਟਰ, ਲਕਸ਼ਦੀਪ, ਇਹ ਜਿਹੜੇ ਜਿਹੜੇ ਸਮੁੰਦਰੀ ਕੰਢਿਆਂ ਤੇ ਲੋਕ ਨੇ ਉਹ ਉਹਨਾਂ ਨੂੰ ਕਹਿ ਵੀ ਦਿੱਤਾ ਗਿਆ ਕਿ 10 ਕਿਲੋਮੀਟਰ ਦੇ ਅੰਦਰ ਤੁਸੀਂ ਬਾਹਰ ਨਹੀਂ ਨਿਕਲਣਾ, ਬਹੁਤ ਜਿਹੜੀਆਂ ਤੇਜ਼ ਹਵਾਵਾਂ ਚੱਲਣਗੀਆਂ। ਵੈਸੇ ਗੁਜਰਾਤ ਦੇ ਵਿੱਚ ਆਸ ਹੈ ਕਿ 15 ਜੂਨ ਤੱਕ ਪਹੁੰਚੂਗਾ ਜਿਹੜਾ ਹੈ ਇਹ ਚੱਕਰਵਰਤੀ ਤੂਫਾਨ, ਬਚਣ ਦੀ ਲੋੜ ਹੈ, ਇਸ ਪਾਸੇ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਇੱਕ ਹੋਰ ਆਪਾਂ ਖਬਰ ਲੈ ਕੇ ਪੰਜਾਬ ਦੀਆਂ ਖਬਰਾਂ ਵੱਲ ਫੇਰ ਆਉਣੇ ਆ, ਜਿਹੜਾ ਆਨਲਾਈਨ ਧਰਮ ਪਰਿਵਰਤਨ ਦਾ ਦੋਸ਼ ਲੱਗਦਾ ਹੈ, ਉਹ ਜਿਹੜਾ ਦੋਸ਼ੀ ਹੈ ਉਹਦਾ ਸ਼ਾਹਨਵਾਜ਼, ਉਹਦਾ ਟ੍ਰਾਂਜ਼ਿਟ ਰਿਮਾਂਡ ਲਿਆ, ਜਿਹੜੀ ਉਹਨੂੰ ਹੁਣ ਥਾਣੇ ਤੋਂ ਗਾਜ਼ੀਆਬਾਦ ਲੈ ਕੇ ਆਉਣਾ। ਥਾਣਾ ਮੁੰਬਈ ਦੇ ਲਾਗੇ ਮਹਾਰਾਸ਼ਟਰ ਦਾ ਸ਼ਹਿਰ ਹੈ, ਆ ਥਾਣਾ ਨਹੀਂ, ਜਿਹੜਾ ਆਪਾਂ ਥਾਣਾ ਪੁਲਿਸ ਸਟੇਸ਼ਨ ਨਹੀਂ, ਉਹਦਾ ਨਾਮ ਹੈ ਥਾਣੇ। ਥਾਣੇ ਤੋਂ ਆਉਣਾ। ਮਸਲਾ ਬੜਾ ਗੰਭੀਰ ਇਸ ਕਰਕੇ ਹੈ ਕਿ ਹੋ ਕੀ ਰਿਹਾ, ਕਰਦੇ ਕੀ ਨੇ, ਸ਼ਾਹਨਵਾਜ਼ ਦੀ ਚਲੋ ਉਹਦਾ ਟ੍ਰਾਂਜ਼ਿਟ ਰਿਮਾਂਡ ਤੇ ਆਉਣਾ, ਪਰ ਇਹਨੂੰ ਸਮਝਣ ਦੀ ਲੋੜ ਹੈ। ਉਹ ਇਹ ਹੈ ਕਿ ਗੇਮ ਬੱਚਿਆਂ ਨਾਲ ਖੇਡੀ ਜਾਂਦੀ ਹੈ, ਖਾਸ ਤੌਰ ਤੇ ਜਿਹੜੇ ਮੁੰਡੇ ਨੇ ਮੁਸਲਮਾਨਾਂ, ਉਹ ਗੇਮਾਂ ਖੇਡਦੇ ਜਿਹੜੀਆਂ ਮੁਕਾਬਲੇ ਦੀਆਂ ਹੁੰਦੀਆਂ, ਕੋਈ ਕਦੇ ਹਾਰ ਜਾਂਦਾ ਹੈ, ਕਦੇ ਜਿੱਤ ਜਾਂਦਾ ਹੈ, ਜਾਂ ਉਸ ਉਹ ਗੇਮ 'ਚ ਜਿਹੜੇ ਬੱਚੇ ਨੇ ਉਹ ਫਸਦੇ ਨੇ, ਬਹੁਤ ਸਾਰੇ ਬੱਚੇ ਤਾਂ ਸੁਸਾਈਡ ਕਰਦੇ ਵੀ ਦੇਖੇ ਨੇ ਕਈ ਅਜਿਹੀਆਂ ਗੇਮਾਂ ਨੇ, ਤਾਂ ਉਹੀ ਜਿਹੀਆਂ ਗੇਮਾਂ ਖਿਲਾ ਕੇ ਉਹਨਾਂ ਨਾਲ ਸੰਪਰਕ ਬਣਾ ਲੈਂਦੇ ਨੇ। ਸ਼ਾਹਨਵਾਜ਼ ਵਰ ਕਿਹਾ ਜਾਂਦਾ ਇਹ ਜਿਹੜੇ ਦੋਸ਼ੀ ਇਸ ਤਰ੍ਹਾਂ ਕਰਦੇ ਨੇ, ਫਿਰ ਉਹ ਬੱਚਿਆਂ ਨੂੰ ਹੌਲੀ ਹੌਲੀ ਇਸਲਾਮ ਵੱਲ ਨੂੰ ਖਿੱਚਦੇ ਨੇ, ਕੋਈ ਲਾਲਚ ਦਿੰਦਾ ਹੈ, ਕੋਈ ਦੱਸਦਾ ਹੈ, ਕੋਈ ਕੁਛ, ਕੋਈ ਗੇਮਾਂ ਦਾ, ਬੱਚੇ ਤਾਂ ਬੱਚੇ ਨੇ, ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ। ਜਿਹੜੀ ਲਵ ਜਹਾਦ ਦਾ ਇਹ ਸਮਝੋ ਧਰਮ ਪਰਿਵਰਤਨ, ਅਸਲ ਦੇ ਵਿੱਚ ਇਸਲਾਮ ਦੇ ਵਿੱਚ ਕਿਹਾ ਜਾਂਦਾ ਵੀ ਕਿਸੇ ਵੀ ਤਰੀਕੇ ਨਾਲ ਧਰਮ ਪਰਿਵਰਤਨ ਤੁਸੀਂ ਕਰੋ, ਤੁਹਾਨੂੰ ਜਿਹੜਾ ਹੈ ਉਹਦਾ ਫਲ ਮਿਲਣਾ ਹੀ ਮਿਲਣਾ। ਖੈਰ ਆਪਾਂ ਪੰਜਾਬ ਦੀਆਂ ਖਬਰਾਂ ਵੱਲ ਨੂੰ ਆਈਏ। ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ 2 ਵਾਰ ਦੇ MLA ਜਿਹੜੇ ਦੂਜੀ ਵਾਰ ਜਿੱਤੇ ਨੇ ਬਡਲਾਡਾ ਤੋਂ ਰਿਜ਼ਰਵ ਕੰਸਟੀਚੁਐਂਸੀ, ਬੁੱਧ ਰਾਮ ਪ੍ਰਿੰਸੀਪਲ, ਬੁੱਧ ਰਾਮ ਸਕੂਲ ਪ੍ਰਿੰਸੀਪਲ ਰਿਟਾਇਰ ਹੋਏ ਸੀ, ਇਸ ਕਰਕੇ ਪ੍ਰਿੰਸੀਪਲ ਬੁੱਧ ਰਾਮ ਕਹਿ ਦਿੰਦੇ ਨੇ, ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਬਣਾ ਦਿੱਤਾ। ਉਹਨਾਂ ਨੂੰ ਕਈ ਜ਼ਿੰਮੇਵਾਰੀਆਂ ਪਹਿਲਾਂ ਵੀ ਠੀਕ ਨਿਭਾਈਆਂ ਨੇ, ਮੈਂ ਉਹਨਾਂ ਨੂੰ ਇੰਟਰਵਿਊ ਦੇ ਦੌਰਾਨ ਪੁੱਛਿਆ ਸੀ ਤੇ ਉਹ ਸੈਂਸੀਬਲ ਬੰਦਾ ਮੈਨੂੰ ਲੱਗਿਆ, ਪੜ੍ਹਿਆ ਲਿਖਿਆ, ਤੇ ਉਹਨੂੰ ਕਾਰਜਕਾਰੀ ਪ੍ਰਧਾਨ ਬਣਾਤਾ। ਯਾਨੀ ਹੁਣ ਸਮਝੋ ਕਿ ਹੁਣ ਪਟਿਆਲਾ ਤੋਂ ਬਾਅਦ ਮਾਨਸਾ ਜ਼ਿਲ੍ਹਾ ਵੀ ਸਰਗਰਮੀਆਂ ਦਾ ਕੇਂਦਰ ਬਣ ਸਕਦਾ, ਜਿਸ ਕਿਸਮ ਦੀ ਐਕਟੀਵਿਟੀ ਉਹ ਕਰਨਗੇ ਦੇਖਦੇ ਆ। ਤੇ ਦੂਜਾ ਫਿਰ 4 ਮੀਤ ਪ੍ਰਧਾਨ ਬਣਾਏ ਨੇ ਆਮ ਆਦਮੀ ਪਾਰਟੀ ਨੇ, ਇੱਕ ਬਟਾਲਾ ਦਾ MLA ਹੈ ਅਮਨ ਸ਼ੇਰ ਸਿੰਘ ਕਲਸੀ, ਤੇ ਦੂਜਾ ਉੜਮੜ ਦਾ MLA ਹੈ ਜਸਵੀਰ ਸਿੰਘ ਰਾਜਾ ਗਿੱਲ, ਫਿਰ ਮੁਕਤਸਰ ਸਾਹਿਬ ਦਾ ਵੀ MLA ਹੈ ਜਗਦੀਪ ਸਿੰਘ ਕਾਕਾ ਬਰਾੜ, ਤੇ ਖੰਨਾ ਦਾ MLA ਹੈ ਤਰਨਪ੍ਰੀਤ ਸਿੰਘ, ਸਾਰੇ ਲਗਭਗ ਨੌਜਵਾਨ MLA, ਇਹਨਾਂ ਨੂੰ ਬਣਾ ਦਿੱਤਾ ਗਿਆ ਹੈ ਮੀਤ ਪ੍ਰਧਾਨ, ਮਤਲਬ 4 ਮੀਤ ਪ੍ਰਧਾਨ, 1 ਕਾਰਜਕਾਰੀ ਪ੍ਰਧਾਨ। ਸੇਵਾ ਸਿੰਘ ਸੇਖਵਾ ਆਪਣੀ ਅਖੀਰਲੀ ਉਮਰ ਦੇ ਵਿੱਚ ਜਾਂਦੇ ਹੋਏ ਉਹਨਾਂ ਨੇ ਹੱਥ ਮਿਲਾਇਆ ਸੀ ਕੇਜਰੀਵਾਲ ਸਾਹਿਬ ਨਾਲ, ਤੇ ਉਹਨਾਂ ਦੇ ਸਪੁੱਤਰ ਜਗਰੂਪ ਸਿੰਘ ਸੇਖਵਾ ਨੂੰ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹੜੀ ਆਮ ਆਦਮੀ ਪਾਰਟੀ ਨੇ। ਧਰਮਕੋਟ ਤੋਂ MLA ਹੈ ਦਵਿੰਦਰਜੀਤ ਸਿੰਘ ਲਾਡੀ, ਉਸਨੂੰ ਯੂਥ ਜਿਹੜਾ ਹੈ ਆਪ ਦਾ ਸੂਬੇ ਦਾ ਪ੍ਰਧਾਨ ਬਣਾਇਆ। ਸੋ ਇਉਂ ਲੱਗਦਾ ਹੈ ਕਿ ਹੁਣ ਤਿਆਰੀਆਂ ਅਗਲੀਆਂ ਵੀ ਨੇ, ਜਿਹੜੀਆਂ ਲੋਕਲ ਗਵਰਨਮੈਂਟ ਦੀਆਂ ਨੇ ਨਾ, ਨਗਰ ਨਿਗਮ ਨੇ, ਮਿਊਂਸੀਪਲ ਕਮੇਟੀਜ਼ ਨੇ, ਇਹਨਾਂ ਨੂੰ ਵੀ ਹੁਣ ਜਿੱਤਣ ਦੀਆਂ ਪੂਰੀਆਂ ਤਿਆਰੀਆਂ ਨੇ ਜਿਹੜੀਆਂ ਸਰਕਾਰ ਦੀਆਂ ਆਮ ਆਦਮੀ ਪਾਰਟੀ ਦੀ। ਆਪਾਂ ਗੱਲ ਕਰੀਏ ਚਰਨਜੀਤ ਚੰਨੀ ਦੀ। ਚੰਨੀ ਸਾਹਿਬ ਨੂੰ ਬਹੁਤ ਸਾਰੇ ਸਵਾਲ ਪਹਿਲੀ ਜਦੋਂ ਉਹਨਾਂ ਨੂੰ ਵਿਜੀਲੈਂਸ ਦੀ ਪੁੱਛਗਿੱਛ ਹੋਈ ਸੀ, ਪੁੱਛੇ ਗਏ ਸੀ, ਉਹਨਾਂ 'ਚ ਜਿਹੜਾ ਹੈ ਇਹ ਪੁੱਛਿਆ ਗਿਆ ਵੀ ਤੁਹਾਡਾ ਜਿਹੜਾ ਕਲਚਰਲ ਦੇ ਜਦੋਂ ਤੁਸੀਂ ਮਿਨਿਸਟਰ ਸੀ ਉਹ ਖਰਚਿਆਂ ਦਾ ਵੇਰਵਾ ਕਿੱਦਾਂ, ਖਾਣ ਪੀਣ ਦਾ ਕਹਿੰਦੇ ਸੀ 3500 ਦੀ
ਥਾਲੀ ਗਈ ਸੀ ਜਦੋਂ CM ਸੀ? ਇਹ ਸਾਰੇ ਸਵਾਲ ਤੇ ਹੋਰ ਸਵਾਲਾਂ ਦੇ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਵਿਦੇਸ਼ ਦਾ ਖਰਚਾ ਕਿਹਦੇ ਕੀਤਾ, ਕਿੱਥੇ ਇਲਾਜ ਕਰਾਇਆ, ਸਾਰੇ ਸਵਾਲ ਉਹ ਪਹਿਲੇ ਸੀ, ਹਾਲਾਂਕਿ ਪੂਰਿਆਂ ਦਾ ਜਵਾਬ ਨਹੀਂ ਕਹਿੰਦੇ। ਫਿਰ ਉਹਨਾਂ ਦੇ ਸਵਾਲ ਇੱਕ ਹੋਰ ਆ ਗਿਆ ਵੀ ਹਨੀ ਨੂੰ VIP ਸਿਕਿਉਰਿਟੀ ਕਿਹਨਾਂ ਦਿੱਤੀ ਸੀ, ਇਹਨਾਂ ਦਾ ਜਿਹੜਾ ਭਾਵ ਲਿਆ ਉਹ ਵੀ ਕਰ। ਹੁਣ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਆਮਦਨ ਦੇ ਜਿਹੜੇ ਸਰੋਤ ਨੇ ਉਦੋਂ ਵੱਧ ਜਾਇਦਾਦ ਬਣਾਉਣ ਦਾ ਇਹ ਸਭ ਤੋਂ ਵਧੀਆ ਤਰੀਕਾ ਬਿਜ਼ਨਸ ਦਾ, ਤੇ ਉਹਦੇ ਲਈ ਅੱਜ ਦੁਬਾਰਾ ਚੰਨੀ ਸਾਹਿਬ ਨੂੰ ਪੇਸ਼ ਹੋਣਾ ਪੈਣਾ ਤੇ ਦੱਸਣਾ ਪੈਣਾ ਕਿ ਕਿੱਥੋਂ ਪੈਸਾ ਆਇਆ। ਤੇ ਪੈਸਾ ਤਾਂ ਹੁਣ ਹਨੀ ਨੂੰ 10 ਕਰੋੜ ਮਿਲਣ ਦਾ, ਹਨੀ ਕੋਲ 10 ਕਰੋੜ ਕਿਵੇਂ ਆਇਆ ਜੇ ਉਹ ਆਪਣੇ ਆਪ ਚੋਂ ਕੀ ਚੀਜ਼ ਹੈ, ਸਿਰਫ ਮੁੱਖ ਮੰਤਰੀ ਦੀ ਸਾੜੀ ਦਾ ਮੁੰਡਾ ਹੀ ਸੀ ਨਾ, ਉਹ ਸਵਾਲ ਤਾਂ ਵੱਡੇ ਖੜੇ ਹੋਏ ਹੁੰਦੇ। ਤੇ ਗੁਰਪ੍ਰੀਤ ਕਾਂਗੜ ਤੇ ਵੀ ਵਿਜੀਲੈਂਸ ਦੀ ਜਿਹੜੀ ਲੁੱਕ ਆਊਟ ਨੋਟਸ ਦਾ ਅਸਰ ਹੋਇਆ, ਕੈਨੇਡਾ ਜਾਣਾ ਚਾਹੁੰਦੇ ਸੀ, ਨਹੀਂ ਜਾਣ ਦਿੱਤਾ, ਰੋਕ ਲਿਆ, ਉਹਨਾਂ ਨੂੰ ਏਅਰਪੋਰਟ ਤੋਂ ਵਾਪਸ ਆਉਣਾ ਪੈ ਗਿਆ। ਕਿਹਾ ਜਾਂਦਾ ਉਹਨੂੰ ਕਈ ਵਾਰੀ ਬੁਲਾਇਆ ਸੀ ਪਰ ਉਹ ਨਹੀਂ ਆਏ ਬੀਜੇਪੀ ਦੇ ਸਾਹਮਣੇ। ਪਹਿਲਾਂ ਤਾਂ ਕਹਿੰਦੇ ਮੇਰੇ ਗੋਡੇ ਜਿਹੜੇ ਨੇ ਉਹ ਬਦਲਾਏ ਨੇ, ਤੇ ਫਿਰ 1 ਜੂਨ ਨੂੰ ਬੁਲਾਇਆ, ਕਹਿੰਦੇ 10 ਦਿਨ ਹੋਰ ਦਿਓ, ਤੇ ਹੁਣ ਉਹ ਬਾਹਰ ਜਾਣ ਦੀ ਤਿਆਰੀ 'ਚ ਸੀ ਲੇਕਿਨ ਜਾਣ ਨਹੀਂ ਦਿੱਤਾ ਗਿਆ। ਦੇਖੋ ਜਿਹੜਾ ਰੈਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ, ਇਹ ਪੱਕਾ ਮੋਰਚਾ ਹੈ, ਤੁਹਾਨੂੰ ਦੱਸਿਆ ਸੀ ਪ੍ਰੋਫੈਸਰ ਹਰਨੇਕ ਸਿੰਘ ਦੀ ਅਗਵਾਈ 'ਚ ਚੱਲਿਆ ਹੋਇਆ। ਇਹ ਮੋਰਚੇ ਵਾਲਿਆਂ ਨੇ ਤਕਰੀਬਨ ਕੁਛ ਤਾਂ ਆਈਡੈਂਟੀਫਾਈ ਕਰ ਲਏ, 1,035 ਕਹਿੰਦੇ ਨੇ, 5,000 ਤੋਂ ਉੱਤੇ ਨੇ, ਕੋਈ ਕਹਿੰਦੇ ਨੇ 10,000 ਵੀ, ਹੌਲੀ ਹੌਲੀ ਮੋਰਚੇ ਨੂੰ ਲੋਕ ਆ ਕੇ ਦੱਸ ਰਹੇ ਨੇ ਵੀ ਕਿੱਥੇ ਕਿੱਥੇ ਲੋਕ ਧਾਂਦਲੀਆਂ ਕਰਕੇ ਰਾਖਵੇ ਕਰਨ ਦੇ ਲੋਕਾਂ ਦਾ ਹੱਕ ਮਾਰ ਕੇ ਨੌਕਰੀਆਂ ਕਰ ਰਹੇ ਨੇ। ਮੈਨੂੰ ਤਾਂ ਪ੍ਰੋਫੈਸਰ ਨੇਕ ਸਿੰਘ ਨੇ ਇਹ ਵੀ ਦੱਸਿਆ, ਕਹਿੰਦੇ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ 'ਚ ਵੀ 10 ਅਸਿਸਟੈਂਟ ਪ੍ਰੋਫੈਸਰ ਇਸ ਤਰੀਕੇ ਨਾਲ ਲੱਗੇ ਹੋਏ ਨੇ। ਜੋ ਵੀ ਹੈ, ਅੱਜ ਸਬ ਕਮੇਟੀ ਜਿਹੜੀ ਹਰਪਾਲ ਸਿੰਘ ਚੀਮਾ ਵਾਲੀ ਹੈ ਉਹਦੇ ਨਾਲ ਮੀਟਿੰਗ ਹੋਣੀ ਹੈ, ਦੇਖੋ। ਪਰ ਲੱਗ ਹੀ ਰਿਹਾ ਜਿਹੜਾ ਮਸਲਾ ਉਭਰਿਆ ਹੈ, ਅੰਮ੍ਰਿਤ ਮਾਨ ਦੇ ਪਿਤਾ ਸਰਬਜੀਤ ਸਿੰਘ ਮਾਨ ਦਾ ਜਿਹੜਾ ਮਸਲਾ, ਉਹਨਾਂ ਲਈ ਉਲਝ ਸਕਦਾ, ਮੁਸ਼ਕਲਾਂ ਵੱਧ ਸਕਦੀਆਂ। ਅਗਲੀ ਖਬਰ ਮੈਂ ਤੁਹਾਨੂੰ ਦੱਸਿਆ ਸੀ ਕਿ ਮਾਨ ਸਾਹਿਬ DGP ਜਿਹੜਾ ਹੈ ਗੌਰਵ ਯਾਦਵ ਨੂੰ ਰੱਖਣਾ ਚਾਹੁੰਦੇ ਨੇ ਜਾਂ ਕੇਜਰੀਵਾਲ ਰੱਖਣਾ ਚਾਹੁੰਦੇ ਨੇ, ਔਰ ਉਹਨਾਂ ਨੂੰ ਇਹ ਵੀ ਲੱਗਦਾ ਕਿ ਜਿਸ ਤਰੀਕੇ ਨਾਲ ਉਹ ਅੰਮ੍ਰਿਤਪਾਲ ਦਾ ਇਸ਼ੂ ਉਹਨਾਂ ਨੇ ਡੀਲ ਕੀਤਾ ਉਹ ਬਹੁਤ ਵਧੀਆ ਤਰੀਕੇ ਨਾਲ ਕੀਤਾ, ਇਹ ਵੀ ਉਹਨਾਂ ਨੂੰ ਲੱਗਦਾ। ਇਸ ਕਰਕੇ ਉਹਨਾਂ ਨੇ ਇਹ ਤਿਆਰੀਆਂ ਕਰ ਲਈਆਂ ਕਿ ਜਿਹੜਾ 19-20 ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋਣਾ ਹੈ ਉਹਦੇ 'ਚ ਆਪਾਂ ਪੁਲਿਸ ਐਕਟ 2007 ਨੂੰ ਸੋਧ ਲਈ, ਕੀ ਉਹ ਸੋਧਣ ਨਾਲ ਕਿਵੇਂ ਕੀ ਰਸਤਾ ਲੱਭਿਆ ਇਹਦੇ ਬਾਰੇ ਕੁਛ ਨਹੀਂ ਪਤਾ, ਲੇਕਿਨ ਲੱਗ ਹੀ ਰਿਹਾ ਕਿ ਕੁਛ ਹੋਏਗਾ, ਟੇਬਲ ਏਜੰਡਾ ਆ ਸਕਦਾ ਹੈ। ਆਹ ਬ੍ਰਿਜ ਭੂਸ਼ਣ ਵਾਲਾ ਮਸਲਾ ਤਾਂ ਚੱਲ ਹੀ ਰਿਹਾ ਪਰ ਹੁਣ ਇਸ ਵਾਰ ਉਹ ਇਲੈਕਸ਼ਨ ਨਹੀਂ ਲੜ ਸਕਦਾ ਕਿਉਂਕਿ ਤਿੰਨ ਟਰਮਾਂ ਜਿਹੜਾ ਬਣ ਜਾਂਦਾ ਅਗਲੀ ਇਲੈਕਸ਼ਨ ਨਹੀਂ ਲੜ ਸਕਦਾ। ਹੁਣ ਜਿਹੜੀ ਕੁਸ਼ਤੀ ਸੰਘ ਦੀ ਜਿਹੜੀ ਫੈਡਰੇਸ਼ਨ ਦੀਆਂ ਚੋਣਾਂ ਜਿਹੜੀਆਂ ਹੋਣੀਆਂ ਨੇ 4 ਜੁਲਾਈ ਨੂੰ ਕਰਾਉਣ ਦੀ ਸੰਭਾਵਨਾ ਬਣਦੀ ਹੈ। ਸੋ ਪਿਆਰੇ ਦਰਸ਼ਕੋ, ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਸਵੇਰੇ 8:40 ਖਬਰ ਤੇ ਨਜ਼ਰ ਰਜਿੰਦਰ ਵਾਲੀਆ ਸ਼ੋਅ ਦੇ ਵਿੱਚ, ਤੇ ਅੱਜ ਸ਼ਾਮ ਨੂੰ 5:30 ਵਜੇ ਚਰਚਾ ਕਰੂੰਗਾ। ਬਹੁਤ ਬਹੁਤ ਸ਼ੁਕਰੀਆ। ਖਬਰ ਤੇ ਨਜ਼ਰ, ਹਾ ਹਾ।